बाबा कहे हाँ मेरी माता कहीं यहाँ टप्पा मारा कहे आएगा कहे कि खैर लेनी है नरते पाउंदी है खैर नाले पते की कहनी है कहीं खद्दर का चोला पाड़ दे पौए ला दे राजा बन गया मैं तो सासा नु मारती होंगी मेरे को वधिया बाबा मिल गए अज तो वधिया बन गया कहीं मैं कहना छेड़े छेड़ दें आ जा पारते खद्दर का चोला पाले डी चना ढह जाएगा दसिया मैं पूर्ण खैर पहुंचे राजू सुन रहा है कि खैर पहुंचे मैं सुन रहा ने सच्चा जादू खोल के मोरी बन पत्थरों मोम गई हो गई चाहते गोर चकोरी बन पत्थरों मोम गई हम दिल का महक पिया ये सच्चिया अंदर इश्क दिया बिना कर दर्शन पूरन दे ठंडा तार हो गया सीना कर दर्शन पूरन दे लातुर तो शिंगार ले फिर क्या यत्र फेर के कंगी आंधी है महला को दीप के उत्ते सरन पतंगी आंधी है महला को जबके थाल मोतिया दाराने सुंदराने पर लेना कर दर्शन गोभी दे ठंडा तार हो गया सीना कर दर्शन पूरन दे जो थाली आई सी दिता पूरन दी चोली हसी की देन जोगे मुख तो कुमटी उठा के बोली हसी की देन जोगे जड़ी हुई बिल्ली नो किले खड़ा कबूतर जीना कर दर्शन पूरन दे ठंडा तार हो कर दर्शन बदे दे हुसन जादू पा अज मैं सुंदरा कीती चली नस नस विच करक पवे भेड़े इश्क दी चोट अवली नस नस विच करक पवे मैं पदया पखड़ी हमला काम बली ने कीना कर दर्शन पूरन दे ठंडा तार हो गया सीना दर्शन कर जो भी दे अज सफर खत्म होया कमजोरी अचन को पहुंची सारे फुल गई कष्ट चकोरी अचन को पहुंची ही कई काया शीतल हो जिसमो सुखिया जमा पसीना कर दर्शन पूरन दे ठंडा तार हो गया सीना दर्शन कर जोगी दे ओ जो बिच महला दे रानी खड़ी गुजारे अर्जा पवजल सागर चो मैं भी तेरे आसरे तरजा ए पवजल सागर चो चोला खगर दा तन के कहन रेशमी जीना दर्शन कर पूरन दे ठंडा तार हो गया सीना कर दर्शन जोगी दे अब तक ताज तेरा मंग किया तेरी पिछिया सिट चिपी हो कह के मेरी कर दे पूरी सिया दर्शन कर पूरन दे ठंडा तार हो गया सीना कर दर्शन पूरन दे रहो नात मेरी पूर्ण लेके तुरिया मोती ना मुख मोड़ तकिया सुंदरा रह गई खड़ी खड़ोती ना मुख मोड़ तकिया चेता गुरुआ दा दिल चो बिसरे फकर दीना कर दर्शन पूरन दे ठंडा तार हो गया सीना दर्शन कर पूरन दे ठंडा तार हो गया सीना बाणी च भी लिखा जिहड़ा पूर्ण संत है ते फर्क हुंदी है चाहे विद्या का कचोला पाला काला पाला चिट्टा पाला भगवा पाला गुरबाणी ने पंचम पातशाह ने संत किनू मन स्वास ग्रासना विसरे हर नामे मनमंत गुरबाणी ने ओनू मने जेड़े स्वास जब तो बाहर छड़ गया ग्रास अंदर ले जाने इन्हों भी समा बिरता नहीं जाने ओ पूर्ण संत है महाराज गुरु अर्जन देव पातशाह कहते जेड़ा पूर्ण संत है दर्शन करने के नाले मन में शांति आ जाती है वो पूर्ण पूरा सी पूरे गुरु का चेला सी ओदा दर्शन करके सुंदरां बकारां दी भरी सी उहदे मन नूं शांति आ गई कहिंदी बंदी ए आ तलवार परे धर दे अज तो तलवार नहीं मैं चकनी इहदा कोई कार
काबल फकीर आ गया, किसी काबल मुर्शद का चेल है तेन पिछलिया पावे, पर मैं एक होर एदी परख करा, सोना हथ की मुंदरी फेर पाता घर में कुफाली दे जाए पहनो, हीरा राणिया के गलों में फेर पैदा सीने अपने शेक कराए पहना, घड़ा फेर महबूब की झाक चढ़ता भी चाबी दे तन गलाए पहना, नेकी जित जहान दे फेर मिलती भी बाप दाप गमाए पहना, राणी सुंदरा कहड़ा घट सी हुसन पहले ही मौत सी, उन्हें अपने हुसन होर शिंगारिया, सोलह शिंगार लाए सोने मकपुर पाए, तो पूरन जी अगे आके ना मुख तो पला परे करता, कहीं देखा है हुसन का गण बजद या नहीं, पूरन तो कोई असर ना होया, उन्हें चिखिया जारी लाई थी हीरे मोती, पूरन ने बदली अगे करती मैं सुंदरा ये हीरे मोती ढेरी करते, तो फिर कहती है तुहाडा काबले तारीफ हुसन क्यों दसदा जिवें किसे राजे दे लड़के हो, साध बने हो ताजे कन्ना दे विच मुद्रा पईआं ने, महिला च आ जाओ, सब तख्त ताज तेरा मंगे किया तेरी पिछिया, सुख चिट्टी हां कहके मेरी कर दे पूरी इशिया, ला चोड़ा खद्दर दा तन ते तीन रेशमी जीना, कर दर्शन पूरन दे थला थार हो गया तीन, आ जीन की गल एक दिन किसी जीन ने रेडियो पे करी, कहने भी ये जीन का हुण चली है कमिश्नर का जिहड़ा तुसी कविता सुनाई है जीन उदो है ही नहीं सी, ये जीन कपड़ा पुराना है, आ हुण वाली जीन जिहड़ी टैग जी पाउंदी है ते हुण इक रवाज है, उहने फिर दस्सिया डायरेक्टर ने, ये कहिंदी महिला च आ जाओ पूरन ते प्यारे कोई असर नहीं, जदों पाती खैर उहदे मूहों की शब्द निकले, खुश रहो महक मेरी बई पूरन ने के तुरिया मोती, ना मुख मोड़ तकिया सुंदर रहेगी खड़ी खलोती, कहिंदा दरबार बने रहन कमाई च बरकता बनिया रहन, पूरन भड़क लैके पुछिया एदा तुरदा लग्या, बांदी राणी बनी वेखदी है, राणी बांदी बनी वेखदी है, जिवें कंध ते टेढ़ा जिहा कलंडर लग्या हुंदा है, ओह कहिंदी वाहवा तां चलिया गया, कहिंदी असली कसूर है ਇਹ ਕਿਸੇ ਦੇ ਮਿੱਤ ਨਹੀਂ ਹੁੰਦੇ, ਕਿਸੇ ਚ ਮੋਹ ਨਹੀਂ ਹੁੰਦਾ, ਇਹ ਤਾਂ ਗੁਰੂਆਂ ਦੇ ਮਰੀਦ ਹੁੰਦੇ ਹੈ, ਦੋਵੇਂ ਖੜੀਆਂ ਨੇ, ਇੱਧਰ ਜਿਹੜਾ ਬਾਕੀ ਦਾ ਲੈਣਾ ਸੀ ਨਾ ਗੁਰੂ ਦੇ ਚੇਲੇ ਜਿਹੜੇ ਸ਼ਗਨ ਛਕਾਉਣ ਵਾਲੇ ਸੀ, ਕਹਿੰਦੇ ਨੇ ਸੋਹਰਾ ਪਰਸੋਂ ਆਇਆ ਗੋਰੇ ਜਿਹੇ ਤੇ ਨਾਲਾ ਗੁਰੂ ਦੇ ਮਨ ਨੂੰ ਭਾ ਗਿਆ, ਪਰ ਰਾਣੀ ਸੁੰਦਰ ਨੇ ਪੱਕਾ ਮਿੱਠਾ ਪਾਤਾ ਹੋ ਹੁੰਦੇ ਆ ਸਕਦਾ ਹੋ, ਜੇ ਛੋਟੀ ਬਹੂ ਰੁਕਾਨ ਆ ਜੇ ਬੜੀ ਦੀ ਕਦਰ ਘੱਟ ਜਾਂਦੀ ਹੈ, ਪਰ ਪੂਰਨ ਭਗਤ ਕਰਿਆ ਜਦੋਂ ਦੁਬਾਰਾ ਮੁੜ ਕੇ ਆ ਗਿਆ ਥੱਲੇ ਤੇ, ਗੁਰੂ ਨੂੰ ਆ ਕੇ ਟੇਕਿਆ ਮੱਥਾ, ਕਰਤੀ ਬਗਲੀ ਢੇਰੀ ਹੀਰੇ ਮੋਤੀਆਂ ਦੇ ਪੈਣ ਚਮਕਾਰੇ, ਬਸ ਫਿਰ ਉਹਨਾਂ ਨੂੰ ਚੜੇ ਪੁੱਤਰੇ ਕਹਿੰਦੇ ਆਪਾਂ ਨੂੰ ਕੋਈ ਬਾਸੀ ਰੋਟੀ ਨੀ ਪਾਉਂਦਾ, ਹੀਰੇ ਮੋਤੀ ਲੈ ਆਏ ਆ, ਕਹਿੰਦੇ ਆਪਣੇ ਨੀ ਪੈਰ ਲੱਗਦੇ, ਪਾਰਟੀ ਬਾਜੀ ਹਰੇਕ ਜਗ੍ਹਾ ਹੁੰਦੀ ਹੈ, ਕੋਈ ਪਾਰਟੀ ਨੀ ਮਾੜੀ, ਕੋਈ ਬੰਦੇ ਨੀ ਮਾੜੇ, ਵਿੱਚ ਚਮਚੇ ਜ਼ਰੂਰ ਮਾੜੇ ਹੁੰਦੇ ਆ, ਚਮਚਿਆਂ ਤੇ ਧਿਆਨ ਦਿਆ ਕਰੋ, ਆਪਣੇ ਘਰ ਦੇ ਵਿੱਚ ਕੋਈ ਪ੍ਰਾਹੁਣਾ ਆ ਜਾਏ ਨਾ ਤੇ ਚਮਚਾ ਦੇਖੋ, ਜੇ ਬਰਤਨਾਂ ਦੀ ਵੀ ਗੱਲ ਕਰੀਏ ਸਾਰਿਆਂ ਤੋਂ ਛੋਟਾ ਚਮਚਾ ਹੁੰਦਾ, ਆਪਣੀ ਬਾਲਟੀ ਕਿੱਡੀ ਆ, ਦੇਗਾ ਤਬ ਕਿੱਡੇ ਕਿੱਡੇ ਨੇ, ਉਹਨਾਂ ਦੀ ਇੰਨੀ ਚੜ੍ਹਤ ਨੀ ਜਿੰਨੀ ਚਮਚ ਦੀ ਚੜ੍ਹਾਈ ਹੈ, ਜੇਕਰ ਇਹ ਪ੍ਰਾਹੁਣਾ ਆ ਜਾਏ ਨਾ ਪੰਜ ਸਬਜ਼ੀਆਂ ਬਣਾ ਕੇ ਥਾਲ ਚ ਧਰ ਦਿਓ, ਜਿੰਨਾ ਚਿਰ ਚਮਚਾ ਨੀ ਕੌਲੀ ਦੇ ਵਿੱਚ ਧਰਦੇ ਪ੍ਰਾਹੁਣਾ ਫੁਲਕੀ ਨੀ ਤੋੜਦਾ, ਰੋਟੀ ਨੀ ਖਾਂਦਾ, ਉਹਨੂੰ ਆਏ ਹੁੰਦੇ ਵੀ ਇਹਨਾਂ ਨੂੰ ਰੋਟੀ ਕਿਵੇਂ ਖਵਾਉਣੀ ਹੁੰਦੀ, ਜੇ ਆਪਾਂ ਚਮਚਾ ਕੌਲੀ ਚ ਧਰਦੀ ਹੈ ਫਿਰ ਚਮਚਾ ਕੀ ਕਰਦਾ, ਕਹਿੰਦਾ ਹੋ ਬਣ ਘਰਾਂ ਦੇ ਵਿੱਚ ਅਨੇਕ ਭਾਂਡੇ ਕਰ ਗਿਆ, ਸਾਰਿਆਂ ਤੋਂ ਵੱਧ ਚੜ੍ਹਾਈ ਚਮਚਾ, ਖੀਰ ਚ ਪਾ ਲੈ, ਫਿਰ ਮਿਰਚਾਂ ਚ ਪਾ ਲੈ, ਹਲਦੀ ਚ ਪਾ ਲੈ, ਲੂਣ ਚ ਪਾ ਲੈ, ਚਮਚਾ ਜਮੇ ਨੂੰ ਨੱਕ ਵੱਟਦਾ ਫੱਟੇ ਚੱਪੀ ਜਾਊ, ਹੋ ਬਣ ਘਰਾਂ ਦੇ ਵਿੱਚ ਅਨੇਕ ਭਾਂਡੇ ਕਰ ਗਿਆ, ਸਾਰਿਆਂ ਤੋਂ ਵੱਧ ਚੜ੍ਹਾਈ ਚਮਚਾ, ਸੱਤੀ ਭਾਂਡਿਆਂ ਦੇ ਵਿੱਚ ਪਾਓ ਖਾਣੇ ਕਰੇ ਸਾਰਿਆਂ ਦੀ ਇੱਕੋ ਸਫਾਈ ਚਮਚਾ, ਹੁਣ ਪਾਰਟੀਆਂ ਚ ਨੇ ਜਿਹੜੇ ਆਪ ਸਾਰੇ ਪਾਸੇ ਜਾਣਗੇ, ਉਹ ਕਹਿਣਗੇ ਤੂੰ ਕਾਂਗਰਸੀਆਂ ਦੇ ਨਾ ਜਾਈ, ਤੂੰ ਅਕਾਲੀਆਂ ਦੇ ਨਾ ਜਾਈ, ਆਪ ਸਾਰੇ ਧੱਕੇ ਖਾਣਗੇ, ਕੰਮ ਸਰਕਾਰੀ ਜਾਂ ਪ੍ਰਾਈਵੇਟ ਹੋਵੇ ਰੱਖਦਾ ਸਾਰਿਆਂ ਨੂੰ ਚੱਕਰ ਵਿੱਚ ਪਾਈ ਚਮਚਾ, ਹੁਣ ਜੇ ਆਪਾਂ ਨੇ ਚਮਚੇ ਨੂੰ ਗੌਲਿਆ ਨਾ ਆਪਣੇ ਦੇਸ਼ ਦੀ ਕਰੂ ਤਬਾਹੀ ਚਮਚਾ, ਚਮਚਿਆਂ ਤੋਂ ਬਚਿਆ ਕਰੋ, ਕੋਈ ਲੀਡਰ ਨੀ ਮਾੜਾ, ਕੋਈ ਪਾਰਟੀ ਨੀ ਮਾੜੀ ਹੁੰਦੀ, ਸਾਰੇ ਸਤਿਕਾਰ ਜੋਗੇ ਹੁੰਦੇ ਆ, ਹੁਣ ਆਹ ਚਮਚਿਆਂ ਦੀ ਗੱਲ ਇੱਥੇ ਵੀ ਹੈ, ਉਹ ਕਹਿੰਦੇ ਗੁਰੂ ਨੂੰ ਆਖੋ ਬਈ ਲੱਗੀ ਹੈ ਭੁੱਖ, ਇਹ ਤਾਂ ਬੇਈਮਾਨ ਹੈ, ਇਹ ਰਾਜੇ ਦਾ ਲੜਕਾ, ਕਹਿੰਦਾ ਹੁਣ ਤੂੰ ਮੇਰੀ ਭੂਆ ਦੀ ਕੁੜੀਆਂ ਲੋੜ ਪੈਗੀ, ਹੀਰੇ ਮੋਤੀ ਧੋਖੇ ਨਾਲ ਲਿਆ ਆ, ਗੁਰੂ ਦੇ ਪੀਰਖਾ ਵਾਲੇ ਸ਼ਬਦ ਕਹਿ ਕੇ ਗੁਰੂ ਨੂੰ ਵਿਖਾਤਾ, ਗੋਰਖ ਨੇ ਦੇਖਦੇ ਵੀ ਕਾਲੀ ਭਾਲ ਮੇ ਪੂਰਨਾ ਤੂੰ ਫਸਿਆ ਮਾਇਆ ਦੇ ਜੰਜਾਲ ਮੇ, ਉਹ ਕਾਸ ਤੋਂ ਖਰੀਦਿਆ ਕੱਚਾ ਕੌਣ ਪੂਰਨਾ ਦੇ ਮਾਇਆ ਨੂੰ, ਮਾਇਆ ਦੀ ਫਕੀਰਾਂ ਨੂੰ ਕੀ ਲੋੜ ਪੂਰਨਾ, ਕਹਿੰਦਾ ਕਾਕਾ ਮਾਇਆ ਦਾ ਲੋੜ ਤਿਆਗਿਆ ਨਹੀਂ ਹੈ, ਜਾ ਚਲਿਆ ਜਾ ਜਿਹਤੋਂ ਲੈ ਕੇ ਆਇਆ ਉਹਨੂੰ ਮੋੜ ਪੂਰਨਾ, ਸੁੰਦਰਾਂ ਨੂੰ ਕਹਿੰਦੀ ਸਾਨੂੰ ਹੈ ਨੀ ਇਸ਼ਲਿਆ, ਭੋਜਨ ਦੀ ਭਾਵੇ ਸਾਧੂਆਂ ਨੂੰ ਪਿੱਛਿਆ, ਖਾਲੀ ਅਜੀ ਕਰੂ ਜੇ ਮਰੋੜ ਪੂਰਨਾ, ਉਹ ਕਹਿੰਦਾ ਗੁਰੂ ਜੀ ਮੈਂ ਤਾਂ ਬੇਨਤੀ ਕੀਤੀ ਸੀ ਪਿੱਛਿਆ ਦੀ, ਤੇ
कोई भी भिखारी किसी अंदर वर के चीज चकता नहीं, जेड़ी चीज दादा पा दे स्वीकार करनी पैनी है। मैं तो झोली फलाई उन्हें हीरे मोती पाते, ये तो माल तो रात लगती है। पहला जादू हुक्म है, दूजे जादू भाग, तीजा जादू लक्ष्मी, चौथे जादू राज। जे तुसी नाराज हो फिर चलिया जाना, चलो भगत तेज रफ्तार में, सुंदरा भी खड़ी अगे इंतजार में, सुरती गुरु दे संग जोड़ पूर्णा, पर दस माया दी फकीरा नूं की लोड़ पूर्णा, आखो बाबा दूजा जहर पीण दी जय। रहने सारे वेले कहिंदे कहिंदे ओए इहनूं मारिया, कहिंदे तां नहीं मारिया, वो राजे दी कुड़ी है, राजे दा पुत्त इहने कहिंदा हां तो मेरी भूआ दी कुड़ी लगदी है। चेले कहिंदे तां नहीं मारिया, नहीं छड़दी की है। वो कहिंदे फिर ऐ करो, इहनूं पुरो फड़ा के दुबारे भेजो। गोरख नूं कहिंदे जी आपां ने आ हीरे की करनी है, सोना की करना है, इहनूं ऐ कह के खीर लिया, कड़ाह लिया, बाकी रोटी लिया, जो खार हुंदा लस्सी पींदा, दलिया खांदा, आपां ने की करना आया। इहनूं ऐ कह वी द्वारे लिया, कहिंदा जा पूरना गोरख, कहिंदा सुंदरां दे द्वार ते जाके मोती मोड़ के वो खीर कड़ा लिया। एक साल कहना है कि 2 किलो गुलाब जामुना ले आई हूँ, खवाऊंगा मेरे पचाओ तेन बच्ची से बताऊंगा। कसम मरवाओ नु करते हो चले आप भगत तेरे रब तार में, सुंदरा भी खड़ी थी इंतजार सबसे पड़ा है को सतनाम तेरी इंतजार से बड़ा नजारा है। और जो मिल गया पता जब मुक गया रब का भी इंतजार सबसे बता भी हो बहूगा है। पता भी तेरे हीरे मोड़ आया है, अच्छा आके सुंदरा बाबा उत्ते आ जा, बाबा उत्ते आ जा, कहना मैं उत्ते चक तेरे हीरे, चक तेरे दसन, चक तेरे जवाहर, मेरे गुरु ने किया खीर लिया, कड़ा लिया, बासी रोटी लिया, जरा बढ़िया साध हुंदा है वो लस्सी पींदा हुंदा है, मेरा गुरु खट्टी लस्सी पींदा है। अब बाबा तू ही राह देखे 5 किलो लस्सी पींदा इन्ना थकदा फिर सुखा, फिर दादा फिर जय हो जूगा। अज ओही हुंदियां ओही हुंदियां साध, तू ही राह दे बाग मेरे बिच भी गए, ये 35-36 साल की गल है, इन्ना सुखा खाना 5 किलो लस्सी एक दिन कह रहा बाबा तू ही दस। चलो सुनो लोगो जहेज मां के जो निकलिया, कहना ओही आखो सतनाम से ही ओही अजय सुखा मर आई ना सुखा, मैं मरण तो पहला दस भी छी ने भी ओके मरेंगे, मेरे हम माड़ा साध नहीं पसंद आता, आखो भाई बुद्धि वजिया मैं मिलता नहीं, पहले तौड़ी मिलती नहीं, लाहना पीता नहीं, तू ही दस मैं दस छी महीने पहला भी ओदे मरूंगा, ओदे फ्री छड़ा पूर्णमाशिया ने गल सुन वाले ने मौके दिया। ताही बाणी कहनी साध की महिमा वेद ना जाने, चेता थोड़े चेते ही पछाने, साध की झूल करो स्नान, साध उपर जाई जाए करवा, यह गल दस गुरबाणी ने फिर खेलिया ने बाबे मगर सिंह आई नहीं पटके भी दसा तो साध नहीं हूंगा। लगे आ गई कहे पोल कहते चक तेरे हीरे चक रतन, मेरा गुरु ऐ कह दे आटा लिया खीर लिया कड़ाह लिया, कहिए है मेरा गुरु गिले गोहे ते पैर नहीं धरदा, मेरा गुरु खीर नहीं खांदा, मेरा गुरु मठाई नहीं खांदा, मेरा गुरु सुमना नहीं देखदा, मेरा गुरु कार च नहीं बहिंदा, हुण आले 60 लाख दी गड्डी च बहिंदी आखो सतनाम 60 लाख दी साल चित्रहार देखदा गनमैन बाहर खड़े हुंदे क्यों मरवाओगे किसे साथ तुम बाबा तेरा गुरु की खांदा, कहना मेरा गुरु दलिया खांदा, खिचड़ी खांदा, खिचड़ी ना की पींदा, और भी तेरे गुरु नाल कोई, कहना 360 हो जाओ मां दे पुत्र गाजरा भी छड़ दो। राजे की राणी से कहीं चलूंगी भंडारा करूंगी तेरे गुरु, खड़काता टेलीफोन हैलो 14 नंबर तो बोल दी आगे बहे चढ़ गई कड़ाही बन गए साकर पा रही बन गया गुलाब जामना आए हाय कहीं चलू तेन 360 हेलिया किसे सिर से कुछ किसे सिर से कुछ लाल कपड़े लाले मठाई लाले चपनियां लाले कपड़े आखो सतनाम चल पे लाना वाला जी बिल्ली चूहे खाने मक्के का हज कर दी है
यही साधन मारती हमने जानती है जानती है मेरी पुत्र दंड कर दूंगी साधा ऐसा आ गया साधा देखी तेन सौ सर सहेलिया किसे सर से कुछ किसे सर से कुछ आलू बुखारा अम्ब गुलाब जामुन अभीचिया बजारे पूर्ण हाँ जानते जो सच्ची पुनू ही पैर मगर जानी थी पुनू जब पुनू की पैर मगर सच्ची जानी क्या जानी है लेकिन पूर्ण खतर है बचाए पूर्ण पूर्ण गाह लाएंगे पता पूर्ण की कहती है कहीं मर जाए बेच दे लग दे तेरे खत लाया बजा जा मतलब तेरी जाती है पूर्ण भगत सच्ची की पैर मगर पुनू की पैर मगर सच्ची है यूं ना करेंगे पुत्र जल्दी सुनाई कवारी पुत्र शेर बलकारी को असले उसका इको ही मर्द हुंदा असल मर्द का कौल करार इको एक बार जवानी दी चलके आउंदी करदा नहर दी नजर करतार इको कभी लोका जहान ते एक फेरी ते मौत कर दिए अपना मारिको सुंदर दे फिर हुसन दा है जादू पै गया पूर्ण जिंद वजूद जो कद मेरी ले गया पूर्ण जिंद वजूद जो कद मेरी ले गया हाथ चल नहीं लामा
ਸਿੱਖਿਆ ਕਿਤੇ ਗੱਲ ਹੋਈ ਪੂਰੇ ਵਿਚਾਰੇ ਪੂਰਨ ਭਗਤ ਸੱਤਰ ਸਹੇਲੀਆਂ ਕਿਸੇ ਸਿਰ ਤੇ ਕੁਛ ਕਿਸੇ ਸਿਰ ਤੇ ਤੂੰ ਕੁਛ ਆਲੂ ਬੁਖਾਰੇ ਦੇ ਕੇ ਚੁਹਾਰੇ ਜਦ ਆਈ ਚੱਲੇ ਕੋਲੇ ਸੁੰਦਰਾ ਸਾਧ ਕਦੇ ਭੱਜ ਲਓ ਪੁਲਿਸ ਆ ਗਈ ਹੋਏ ਇੱਕ ਸਾਧ ਕਹਿੰਦਾ ਪੁਲਿਸ ਵੀ ਲੇਡੀ ਆ ਹੋਏ ਕਹਿੰਦਾ ਆਪਾਂ ਨੂੰ ਫੜਨਾ ਹੀ ਉਹ ਮਾਰ ਤਾਂ ਸਵਾ ਹੋਏ ਸਾਧ ਕਹਿੰਦੇ ਉਹਨੇ ਨਾ ਆਪਣੀ ਲਿਸਟ ਦੇ ਅਸੀਂ ਖੜਕਾਂ ਵਾਂਗੂ ਮੰਨ ਚੁੱਕੀ ਹੋਏ ਸਾਧ ਸਾਧ ਝਾੜਾਂ ਚ ਵੜ ਗਏ ਹਾ ਕੇ ਝਾੜਾਂ ਚ ਇੱਕ ਤੁਹਾਡੇ ਪਿੰਡ ਦਾ ਸਾਥੀ ਵੀ ਜੇ ਪੁਲਿਸ ਆਈ ਨਾ ਨਿਜ਼ਾਮਪੁਰ ਜਾ ਕੇ ਕੰਨ ਕੱਢਾਂਗੇ ਉਹਦਾ ਮਹਾਤਮਾ ਤੁਹਾਡੇ ਪਿੰਡ ਦਾ ਸਾਥ ਕਰੂੰਗੀ ਉਹਦਾ ਕਹਿੰਦਾ ਵੀ ਜਦੋਂ ਆਈ ਝਾੜ ਬੈਠ ਸੰਤ ਬੈਠੇ ਝਾੜਾਂ ਚ ਕੱਲੇ ਗੋਰਖ ਰਹਿ ਗਿਆ ਸੰਤਾਂ ਨੂੰ ਬਾਸ਼ਨਾ ਜ਼ਿਆਦੇ ਆਉਂਦੀ ਹੈ ਬਾਸ਼ਨਾ ਜ਼ਿਆਦੇ ਆਉਂਦੀ ਹੈ ਸੰਤਾਂ ਨੂੰ ਇੱਕ ਝਾੜਾ ਸੰਤ ਬੈਠਾ ਇੱਕ ਸੰਤ ਕਹਿੰਦਾ ਬਾਸ਼ਨਾ ਹੁੰਦੀ ਹੈ ਝਾੜ ਚ ਪਿਆ ਪਿਆ ਕਹਿੰਦਾ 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 ਮਟਰ ਪਨੀਰੋ ਤੇ ਕਹਿੰਦਾ ਖੰਡ ਖੀਰੋ ਤੇ ਕਹਿੰਦਾ ਕਹਿੰਦਾ ਆਲੂ ਬੁਖਾਰੇ ਇੱਕ ਕਹਿੰਦਾ ਅੰਬਾ ਦੀ ਪੇਟੀ ਇੱਕ ਸਾਰਾ ਕਹਿੰਦਾ ਪਾਊਡਰ ਦਾ ਡੱਬਾ ਇੱਕ ਕਹਿੰਦਾ ਓਏ ਸੁੰਦਰਾ ਆ ਗਈ ਸੁੰਦਰਾ ਇਹਦਾ ਸੁੰਦਰਾ ਹੋ ਰਿਹਾ ਸਾਰਾ ਸਾਰੇ ਸਾਧ ਨਿਕਲ ਗਏ ਗੋਰਖ ਕੋਲੇ ਆ ਗਏ ਧੰਨ ਤੂੰ ਧੰਨ ਗੁਰੂ ਜੀ ਤੂੰ ਧੰਨ ਤੇਰਾ ਚੇਲਾ ਪੂਰਨ ਵੀ ਚੰਗਾ ਤੂੰ ਵੀ ਵਧੀਆ ਗੋਰਖ ਨੇ ਮਾਰਿਆ ਇਸ਼ਾਰਾ ਗੋਰਖ ਕਹਿੰਦਾ ਬੈਠੋ ਚੇਲਿਓ ਹੱਥ ਦਾ ਇਸ਼ਾਰਾ ਦੇਤਾ ਚੇਲੇ ਬਹਿ ਗਏ ਸੁੰਦਰਾ ਕਹਿੰਦੀ ਬੈਠੋ ਸਹੇਲੀਓ ਮਾਰਾ ਇਸ਼ਾਰਾ ਬਹਿ ਗਿਆ ਸਹੇਲੀਆਂ ਉੱਥੇ ਬਣ ਗਿਆ ਛਪਾਰ ਦਾ ਮੇਲਾ ਤੇ ਸਾਰਿਆਂ ਨੇ ਕਦੇ ਔਰਤ ਨੇ ਦੇਖੀ ਸੀ ਸਾਰਾ ਗਿੱਟੇ ਚੱਕ ਚੱਕ ਜਾ ਰਹੀ ਹੈ ਗੋਰਖ ਕਹਿੰਦਾ ਪੁੱਤਰੀ ਕਿਵੇਂ ਆਈ ਹੈ ਮੈਂ ਤੇਰਾ ਆ ਤੇਰਾ ਚੇਲਾ ਲਿਆ ਮੈਨੂੰ ਮੈਂ ਤਾਂ ਸਾਧਾ ਨੂੰ ਮਾਰਦੀ ਹੁੰਦੀ ਬਾਬਾ ਫਿਰ ਇਹਨੇ ਬ੍ਰੇਕ ਲਾ ਦਿੱਤਾ ਜਾਣੇ ਨੇ ਮੈਂ ਸਾਧਾ ਨੂੰ ਮਾਰਦੀ ਸੀ ਤੇਰਾ ਚੇਲਾ ਲਿਆ ਮੈਨੂੰ ਪੂਰਨ ਹੈ ਜੀ ਪੂਰਾ ਨਾ ਵੀ ਪੂਰਨ ਹੈ ਮੈਂ ਸੁਨਹਿਰਾ ਕਰਨ ਆਈ ਹਾਂ ਰੋਟੀ ਛਕਾ ਦੇ ਜਲੇਬੀਆਂ ਛਕਾ ਦੇ ਲੱਡੂ ਛਕਾ ਦੇ ਕਹਿੰਦਾ ਮੈਂ ਤਾਂ ਭਾਈ ਖੱਟੀ ਲੱਸੀ ਪਿਊਂ ਮੈਂ ਤਾਂ ਖਾਊਂਗੀ ਸੀ ਰੋਟੀ ਤਾਂ ਮੇਰੇ ਚੇਲਿਆਂ ਨੂੰ ਲੱਡੂ ਛਕਾ ਦੇ ਬਹਿ ਗਏ ਚੇਲੇ ਲੈਣਾ ਬੰਨ ਕੇ 14-14 ਤੱਕ ਤੇ ਆਖੋ ਸਭ ਨਾ ਖੰਡ ਦੇ ਪੈਸੇ ਨੀ ਮਿਲਣੇ ਤੇ ਬਹਿ ਗਏ ਗੋਰਖ ਕਹਿੰਦਾ ਪੁੱਤਰੀ ਮੰਗ ਕੀ ਮੰਗਦੀ ਹੈ ਸਿਉਨਾ ਦੇਵਾਂ ਚਾਂਦੀ ਦੇਵਾਂ ਦੋ ਚਾਰ ਕੁਆਂਟਲ ਸਿਉਨੇ ਦੇ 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 ਇਹੋ ਜਿਹਾ ਸਾਥੀ ਗੋਰਖ ਤੂੰ ਕਿਹਦਾ ਗੁਰੂ ਸੀ ਗੋਗੇ ਦਾ ਦੋ ਚਾਰ ਕੁਆਂਟਲ ਸਿਉਨੇ ਦੇ ਦੇ ਜੇ ਤੇਰਾ ਪਤੀ ਮਲਿਆ ਹੈ ਜੂਨਾ ਕਰਦੇ ਹਾਂ ਮੈਂ ਇਹੋ ਜਿਹਾ ਸਾਧ ਹਾਂ ਮੈਂ ਜੇ ਪਹਾੜ ਦੇ ਹੱਥ ਲਾ ਦਿਆ ਸਿਉਨੇ ਦੇ ਕਿਹੜਾ ਨਾਮ ਲਾ ਦਿਆ ਗੋਰਖ ਨੂੰ ਮੰਗ ਇੱਕ ਦੋ ਤਿੰਨ ਮੰਗ ਕੀ ਮੰਗਣੀ ਹੈ ਜੇ ਮੈਂ ਪੁੱਠਾ ਬਚਨ ਕਰਦਾ ਬੈਠ ਗਏ ਪਾ ਦੂ ਮੇਰੀ ਪਤੇਰੀ ਦੇ ਬਾਂਦਰੀ ਬਣਾ ਕੇ ਨਾ ਤਿੰਨੋ ਲੈ ਜੂ ਇੱਕ ਦੋ ਮੰਗ ਕੀ ਮੰਗਣੀ ਹੈ ਸਾਧਾ ਨੂੰ ਮਾਰਦੀ ਹੁੰਦੀ ਤੈਨੂੰ ਮਿਲਿਆ ਨੀ ਪੂਰਾ ਸਾਲ ਉਹਨੂੰ ਡਬਲ ਰੋਟੀਆਂ ਖਾਣੇ ਮਿਲੇ ਇੱਕ ਮੰਗ ਦੋ ਕਹਿੰਦਾ ਮੰਗ ਕੀ ਮੰਗਣੀ ਹੈ ਕਹੀ ਬਾਬਾ ਨਾ ਮੈਂ ਟਰੈਕਟਰ ਮੰਗਾ ਨਾ ਮੈਂ ਕੁਛ ਮੰਗਾ ਮਾਇਆ ਮੇਰੇ ਬਥੇਰੀ ਹੋਰ ਕਹੀਆ ਗੋਰੇ ਜੇ ਕੰਨਾ ਵਾਲਾ ਦੇ ਦੇ ਬਾਬਾ ਆ ਦੇ ਦੇ ਬਾਬਾ ਆ ਦੇ ਦੇ ਆ ਜੀ ਜੀ ਗਰਦਨ ਕੋਕੋ ਕੋਲੇ ਵਰਗੀ ਹੈ ਤੇ ਕਪੂਰਨ ਨੂੰ ਮੰਗਦੀ ਹੈ ਆ ਦੇ ਦੇ ਬਾਬਾ ਇਹਦੇ ਪਿੱਛੇ ਲਾਇਆ ਦੇ 50,000 ਰੁਪਏ ਗੁਲਾਬ ਜਾਮਣ ਤੇ ਇੱਕ ਸਾਧ ਕਹਿੰਦਾ ਮੈਨੂੰ ਲੈ ਜਾ ਸਾਡੇ ਚ ਮੁਸ਼ਕ ਆਉਂਦੀ ਹੈ ਕਹਿੰਦੇ ਧੁੱਪ ਲੈਣਾ ਤੂੰ ਤੇ ਬਰਸੀਨ ਵਧਾਉਣ ਢਹਿ ਜਾਣੇ ਆ ਹੱਥ ਜੋੜ ਕੇ ਪੂਰ ਨੂੰ ਭਾਈ ਆਖਦੀ ਸੁੰਦਰਾ ਹੱਥ ਜੋੜ ਆਖਦੀ ਗੋਰਖ ਨੂੰ ਮੋੜ ਆਖਦੀ ਤੁਹਾਡੀ ਹੈ ਮਿਹਰਬਾਨੀ ਸ਼ਹਿਰ ਦੀ ਮਹਾਰਾਣੀ ਔਰ ਨਾ ਕੋਈ ਵੀ ਕਰ ਤੋੜਾ ਤੁਹਾਡੇ ਹੱਥ ਮੇਲ ਦੇ ਗੁਰੂ ਸਾਡਾ ਹੱਸ ਕਰ ਦੋ ਸੋਹਾਗਣ ਗੁਰੂਆ ਹੋ ਗਿਆ
ਦੀ ਜਿੰਦੇ ਇੱਕ ਪਲ ਦਾ ਵਿਛੋੜਾ ਤੁਹਾਡੇ ਹੱਸ ਮੇਲ ਦੋ ਗੁਰੂ ਸਾਡਾ ਹੱਸ ਹੰਸਣੀ ਦਾ ਜੋੜਾ ਤੇਰੇ ਹੱਸ ਮੇਲ ਜੋਗੀਆ ਹੋਈ ਅੱਖਾਂ ਪਰ ਰਾਣੀ ਰੋਈ ਦੇਣ ਤੋਂ ਦੇਵੀ ਹੋਈ ਨਿਰਮਲ ਹੋ ਗਈ ਆਤਮਾ ਮਿਲ ਗਏ ਨੇ ਪਰਮਾਤਮਾ सूरत मन वसी खामा कुछ पचना है ना पूरन बिल बचना है ना जल तो बिना ज्यों जल फोड़ा थोड़े हाथ मेल दो गुरु साडे हंस हंसणी दा जोड़ा थोड़े हाथ मेल दो गुरु ओ मैं भी कुछ कर ला सेवा सेवा नू लग दे मेरा पूरन संग लेके जाना मेरी धी चाहे पजा ले जा चाहे ट्राली भर के ले जा कहते मैं बढ़ने मार के चुटकी सारी पूर्ण बनाते कहना चाहे 75 ला जा ਸੱਠ ਸੁੰਦਰਾ ਫੁੱਲਾਂ ਦੀ ਹਾਰ ਨਹੀਂ ਜਾਂਦੀ ਹੈ ਕੰਗੇ ਦੀ ਕਟੋਰੀ ਨਾਲ ਬਣਦੀ ਵੀ ਪੂਰਨ ਦੇ ਪਾਉਂਗੀ ਹਾਰ ਦੇਖੀ ਕਈ ਸਾਧ ਜਦ ਸੁੰਦਰਾ ਜਾਂਦੇ ਆ ਤੁਸੀਂ ਕਈ ਸਾਧ ਵੀ ਖੜੇ ਹੈ ਕਹਿੰਦਾ ਮੇਰੇ ਪਾਸ ਪਈ ਵਰ ਜਾ ਹਾਰ ਕਹਿੰਦੇ ਬਾਬਾ ਇਹ ਕੋਈ ਇਹ ਚਾਹਦਾ ਕੱਪ ਥੋੜੀਆਂ ਵੀ ਤੈਨੂੰ ਮਿਲ ਜੂਗਾ ਇੱਕ ਕਹਿੰਦਾ ਕਹਿੰਦਾ ਉਸੇ ਦੇ ਪਾਊਗੀ ਸੋਗੀ ਫੁੱਟ ਜਾਏਗਾ ਮਾਂ ਦਾ ਬਾਬਾ ਫੋੜਾ ਮੈਂ ਤੇਰੀ ਦਾਸੀ ਹੋ ਗਈ ਅੱਜ ਤੋਂ ਮੇਰੇ ਹੱਸ ਤੇ ਹੱਸ ਨੀ ਦਾ ਜੋੜਾ ਮੈਂ ਤੇਰੀ ਦਾਸੀ ਹੋ ਗਈ ਅੱਜ ਤੋਂ ਗਈ ਨਾ ਪੂਰਨ ਕੋਲੇ ਪੂਰਨ ਦੇ ਜੱਟ ਦੇ ਹਾਰ ਪਾਤਾ ਇੱਕ ਸਾਧ ਕਹਿੰਦਾ ਉਹਦੇ ਲਈ ਮਨ ਲਿਆ ਖੇਡ ਵਿਛੜ ਗਈ ਸੁੰਦਰਾਂ ਕਹਿੰਦੀ ਆਓ ਬਾਬਾ ਘਰ ਨੂੰ ਪੂਰਨ ਨੂੰ ਕਹਿੰਦੀ ਆਓ ਪਤੀ ਜੀ ਕਹਿੰਦਾ ਮੈਂ ਪਤੀ ਪੁੱਤੀ ਨੀ ਮਾਤਾ ਜੀ ਸਾਧ ਹੀ ਨਾ ਮੈਂ ਤੇਰਾ ਪਤੀ ਕਹਿੰਦੀ ਚਲੋ ਬਖਸ਼ਾਇਆ ਨਵੀਆਂ 10-20 ਰੁਪਏ ਦੇ ਗਿਆ ਇੱਕ ਮੋੜ ਦੇ ਪੂਰਨ ਭਗਤ ਨੂੰ ਦਲ ਦੇ ਵਿੱਚ ਹਾਰ ਪਾ ਕੇ ਗੁਰੂ ਗੋਰਖਨਾਥ ਤੋਂ ਮੰਗ ਕੇ
ਰਾਣੀ ਸੁੰਦਰਾ ਨੇ ਅੱਗੇ ਲਾ ਲਿਆ। ਰਾਣੀ ਸੁੰਦਰਾ ਨੂੰ ਪੂਰਨ ਨੇ ਆਖਿਆ ਵੀ ਮੈਂ ਸ਼ਾਦੀ ਨਹੀਂ ਕਰਾਉਣੀ ਸੀ, ਹਾਂਜੀ ਅਮੀਰਾਂ ਦੇ ਰਾਣੀਆਂ ਦੇ ਨਾਂ ਜੀ, ਹਾਂਜੀ ਸਰਦਾਰਨੀ ਅਕਾਲ ਪੁਰਖ ਨੇ ਵਾਹਿਗੁਰੂ ਨੇ ਮੇਰੀ ਮਨੋਕਾਮਨਾ ਪੂਰੀ ਕਰਤੀ। ਪਰ ਬਾਣੀ ਕਹਿੰਦੀ ਹੈ ਬਰਮ ਗਿਆਨੀ ਸਦਾ ਨਿਰਲੇਪ, ਜੇਸੇ ਜਨਮ ਹੈ ਕਮਲ ਅਲੇਪ। ਕਮਲ ਦਾ ਫੁੱਲ ਚੇਕਣ ਚੁੱਕਦਾ ਪਰ ਉਹਨੂੰ ਚੇਕਣ ਕੁਝ ਨੀ ਕਹਿੰਦਾ, ਉਹ ਨਿਰਲੇਪ ਉੱਪਰ ਤਰਦਾ ਰਹਿੰਦਾ। ਇਸੇ ਤਰ੍ਹਾਂ ਬਰਮ ਗਿਆਨੀ ਸੰਤ ਹੁੰਦੇ ਹੈ। ਰਾਤ ਲੰਘੀ ਸਾਰੀ ਰਾਤ ਪੂਰਨ ਨੇ ਸਿਮਰਨ ਕੀਤਾ ਅਕਾਲ ਪੁਰਖ ਦਾ। ਦੂਜਾ ਦਿਨ ਚੜੀ ਹੈ, ਕਹਿੰਦਾ ਰਾਣੀ ਸੁੰਦਰਾ ਮੈਨੂੰ ਗੁਰੂਆਂ ਨੇ ਜਾਪ ਦਿੱਤੇ, ਭਾਵੇਂ ਤੂੰ ਮੈਨੂੰ ਪਤੀ ਮੰਨ ਕੇ ਮਹਿਲਾਂ ਚ ਲੈ ਆਈ ਹੈ ਪਰ ਮੈਂ ਸਿਮਰਨ ਕਰਨਾ। ਉਹ ਕਹਿੰਦਾ ਮੈਂ ਜੰਗਲ ਦੇ ਵਿੱਚ ਜਾਣਾ, ਨਿਸ਼ਾ ਜਾ ਕੇ ਆਉਣਾ। ਸੁੰਦਰਾ ਦੀ ਜਾਣ ਦੀ ਬੜੇ ਤੇਜ਼ ਦਿਮਾਗ ਵਾਲੀ ਸੀ, ਉਹਨੇ ਸੋਚ ਲਿਆ ਵੀ ਇਹਦਾ ਮਨ ਨਹੀਂ ਲੱਗਿਆ, ਇਹ ਤਾਂ ਇਸ ਗ੍ਰਸਤ ਜੀਵਨ ਤੋਂ ਦੂਰ ਰਹਿਣਾ ਚਾਹੁੰਦਾ। ਉਹ ਕਹਿੰਦੀ ਹੱਥ ਜੋੜੇ, ਕਹਿੰਦੀ ਮਹਾਂਪੁਰਸ਼ ਸਵਾਮੀ ਜੀ ਬੇਨਤੀ ਕਰਦੀ ਆ ਵੀ ਮੈਂ ਰਾਣੀ ਹਾਂ, ਤੁਸੀਂ ਰਾਜੇ ਨੂੰ ਬਾਹਰ ਜਾਣ ਦੀ ਕੀ ਲੋੜ ਆ, ਮਹਿਲਾਂ ਦੇ ਵਿੱਚ ਸਾਰੀਆਂ ਸਹੂਲਤਾਂ ਨੇ। ਉਹ ਕਹਿੰਦਾ ਨਹੀਂ, ਹੌਲੀ ਹੌਲੀ ਸੁਭਾਅ ਬਣਦਾ ਹੁੰਦੇ, ਮੈਂ ਤਾਂ ਧੁੱਮ ਕੇ ਮੁੜ ਆਊਂਗਾ। ਤਾਂ ਗੁਰੂ ਪਿਆਰੇ ਰਾਣੀ ਸੁੰਦਰਾ ਜਾਣਗੇ, ਪੂਰਨ ਤੁਰ ਪਿਆ, ਉਹਦਾ ਵਿਛੋੜਾ ਰਾਣੀ ਸੁੰਦਰਾ ਨਹੀਂ ਚੱਲਦੀ। ਇੱਕ ਵਿਦਵਾਨ ਨੇ ਲਿਖਿਆ ਕਹਿੰਦੇ ਸੁੰਦਰਾ ਆਤਮਾ ਨੂੰ ਵੀ ਕਿਹਾ ਜਾਂਦਾ, ਪੂਰਨ ਪਰਮਾਤਮਾ। ਸੁੰਦਰਾ ਆਤਮਾ ਜੇ ਪਰਮਾਤਮਾ ਨਾਲ ਮਿਲਦੀ ਹੈ ਨਾ, ਜਿਉਂ ਜਲਮੇ ਜਲ ਆਏ ਖਤਾਨਾ ਤੇ ਜੋਤੀ ਸੰਗ ਜੋਤ ਸਮਾਨਾ, ਉਹਦੇ ਵਿੱਚੋਂ ਹੀ ਪੈਦਾ ਹੁੰਦੀ ਹੈ, ਵਿੱਚੇ ਸਮਾ ਜਾਂਦੀ ਹੈ। ਸੁੰਦਰਾ ਦਰਸ਼ਨਾਂ ਬਿਨਾਂ ਨਹੀਂ ਰਹਿ ਸਕਦੀ, ਜਿਉਂ ਜਿਉਂ ਪੂਰਨ ਦੂਰ ਜਾਂਦਾ ਸੁੰਦਰਾ ਦੂਸਰੀ ਮੰਜ਼ਿਲ ਤੀਸਰੀ ਮੰਜ਼ਿਲ ਨੂੰ ਮਹਿਲੇ ਤੇ ਚੜ ਗਈ। ਬਈ ਆਹ ਜਾ ਰਹੇ ਨੇ ਜੋਗੀ ਰਾਜ, ਪਰ ਪੂਰਨ ਨੇ ਵੀ ਦੇਖ ਲਿਆ ਬਈ ਮਹਿਲਾ ਤੋਂ ਦੂਰ ਆ ਗਏ, ਗੁਰੂ ਦੇ ਚਰਨਾਂ ਦਾ ਵਿਛੋੜਾ ਨਹੀਂ ਸਹਿ ਸਕਦਾ, ਮੈਂ ਗ੍ਰਸਤ ਜੀਵਨ ਦੇ ਵਿੱਚ ਨਹੀਂ ਪੈਣਾ, ਜਿਹੜਾ ਮੱਥੇ ਨੂੰ ਕਲੰਕ ਲੱਗੇ ਹੈ ਗੁਰੂ ਦੀ ਕਿਰਪਾ ਦੇ ਨਾਲ ਉਹ ਦੂਰ ਕਰਨਾ। ਦੇਖ ਲਿਆ ਉਹਨੇ ਵੀ ਜੇ ਹੁਣ ਇਹਦੇ ਬੋਡੀ ਗਾਰਡ ਵੀ ਆਉਣਗੇ ਮੈਂ ਉਹਨਾਂ ਤੋਂ ਵੀ ਫੜਾ ਨਹੀਂ ਖਾਣੀ। ਉਹਨੇ ਕੱਢਲੇ ਪਵੇ ਤਾਂ ਗੁਰਮੁਖ ਪਿਆਰੇ ਰਾਣੀ ਸੁੰਦਰਾ ਨੂੰ ਇਸ਼ਾਰਾ ਕਰਦਾ, ਕਹਿੰਦਾ ਸੁੰਦਰਾ ਮੈਂ ਨਹੀਂ ਆਉਣਾ। ਬਸ ਫੇਰ ਕੀ ਸੀ, ਜਦ ਤਾਂ ਮਹਿਲਾ ਚ ਰਹਿ ਕੇ ਆਈ ਸੀ ਉਦੋਂ ਤਾਂ ਰੰਗ ਕੁਝ ਹੋਰ ਸੀ, ਪਰ ਜਦ ਪੂਰਨ ਭੱਜ ਗਿਆ ਸੁੰਦਰਾ ਛਾਲ ਮਾਰ ਕੇ ਮਰ ਗਈ। ਪੂਰਨ ਪੂਰਨ ਕਰਦੀ ਨੇ ਮਹਿਲਾ ਤੋਂ ਮਹਿਲੇ ਤੋਂ ਛਾਲ ਮਾਰੀ, ਹੇਠਾਂ ਡਿੱਗਦੀ ਗਈ ਪ੍ਰਾਣ ਨਿਕਲ ਗਏ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੂਰਨ ਪੂਰਨ ਕਰਦੀ ਸੁੰਦਰਾ ਪੂਰਨ ਦੇ ਵਿੱਚ ਜਾ ਮਿਲੇ, ਗੁਰੂ ਗੋਰਖਨਾਥ ਦੇ ਚਰਨਾਂ ਚ ਆ ਗਿਆ। ਕਹਿੰਦਾ ਗੁਰੂ ਜੀ ਮੈਂ ਨਹੀਂ ਰਹਿ ਸਕਦਾ। ਗੁਰੂ ਗੋਰਖਨਾਥ ਕਹਿੰਦਾ ਪੂਰਨਾ ਅਸੀਂ ਤਾਂ ਪਹਿਲਾਂ ਜਾਣਦੇ ਸੀ ਭਾਈ, ਇਹ ਤਾਂ ਇੱਕ ਖੇਡ ਸੀ ਵਾਹਿਗੁਰੂ ਦੀ, ਰਾਣੀ ਸੁੰਦਰਾ ਦੀ ਇੰਨਾ ਕੁ ਤੇਰੇ ਨਾਲ ਲਗਨ ਬਣਿਆ ਸੀ, ਪਰ ਕਾਕਾ ਤਾਂ ਇੱਕ ਵਚਨ ਦਿੱਤਾ ਸੀ ਤੇਰੀ ਮਾਂ ਨੂੰ, ਬਈ ਮਾਂ ਜਾਨ ਨਾ ਕਮਾਲੀ 12 ਸਾਲਾਂ ਵਾਸਤੇ ਨੂੰ ਆ ਕੇ ਮਿਲੂੰਗਾ। ਉਹ ਅੱਖਾਂ ਤੋਂ ਨਹੀਂ ਹੋ ਗਈ, ਤੇਰੇ ਇੰਤਜ਼ਾਰ ਕਰਦੀ ਹੈ ਕਿਤੇ ਸਰੀਰ ਨਾ ਤੱਕ ਦੇ, ਜਾ ਚਲਿਆ ਜਾ ਕੁਝ ਮਹਾਤਮਾ ਨਾਲ ਲੈ ਗਿਆ ਸਿਆਲਕੋਟ ਦੇ ਵਿੱਚ, ਜਾ ਮੰਨ ਕੇ ਬਚਨ ਗੁਰਾਂ ਦਾ ਸਾਧੂ ਚਰਨੀ ਸੀਸ ਨਵਾਉਂਦੇ, ਪੂਰਨ ਤੁਰਿਆ ਅੱਗੇ ਹੋਦੇ ਸਿਆਲਕੋਟ ਵੱਲ ਲਾਉਂਦੇ, ਚਿੱਟੀ ਚੁਣਕਾ ਗਲ ਵਿੱਚ ਮਾਲਾ ਬਦਲੀ ਨਾਦ ਉਠਾਇਆ, 12 ਸਾਲਾਂ ਮਗਰੋਂ ਪੂਰਨ ਸਿਆਲਕੋਟ ਵਿੱਚ ਆਇਆ। ਆ ਕੇ ਬਾਗ ਦੇ ਵਿੱਚ ਡੇਰੇ ਲਾਦੇ ਪੂਰਨ ਨੇ, ਜਿੱਥੇ ਪਾਪ ਹੋ ਜਾਂਦੇ ਨਾ ਉਹ ਧਰਤੀ ਦਾ ਰੰਗ ਬਦਲ ਜਾਂਦਾ। ਮਹਾਂਪੁਰਸ਼ ਕਹਿੰਦੇ ਜਿੱਥੇ ਗੁਰੂ ਦੇ ਸਾਹਿਬਜ਼ਾਦੇ ਨੂੰ ਚਲੇ ਹਨ, ਤੁਸੀਂ ਫਤਿਹਗੜ੍ਹ ਸਾਹਿਬ ਜਾਓ ਜਿਹੜੀ ਪੁਰਾਣੀ ਸਰਹੰਦ ਹੈ, ਉੱਥੋਂ ਅਜੇ ਵੀ ਭੈ ਆਉਂਦਾ ਜਿਵੇਂ ਕਿਤੇ ਆਪਾਂ ਸ਼ਮਸ਼ਾਨ ਘਾਟ ਦੇ ਵਿੱਚੋਂ ਵੀ ਲੰਘੇ ਹੋਈਏ। ਜਦੋਂ ਫਤਿਹਗੜ੍ਹ ਸਾਹਿਬ ਚਲੇ ਜਾਈਏ ਆਪਾਂ, ਜਿੱਥੇ ਗੁਰਦੁਆਰਾ ਸਾਹਿਬ ਬਣਿਆ ਉੱਥੇ ਗੁਰਮੁਖ ਪਿਆਰੋ ਜਿਹੜਾ ਆਨੰਦ ਹੈ ਕੁਝ ਵੱਖਰਾ, ਜਿਹੜੀ ਕਿ ਜਿੱਥੇ ਪਾਪ ਹੋਇਆ ਹੁੰਦਾ ਕਹਿਣ ਤੋਂ ਭਾਵ ਉੱਥੇ ਮਾਹੌਲ ਬਦਲ ਜਾਂਦਾ। ਬਾਗ ਸੁੱਕ ਗਿਆ ਸੀ, ਉੱਥੋਂ ਰੌਣਕਾਂ ਦਾਰੀਆਂ ਲਾ ਗਈਆਂ ਸੀ। ਪੂਰਨ ਦੇ ਜਾਣ ਤੋਂ ਬਾਅਦ ਜਿਹੜਾ ਰਾਜੇ ਦਾ ਚਮਨ ਬਾਗ ਸੀ, ਉਹਦੇ ਵੱਡੀਆਂ ਵੱਡੀਆਂ ਮੁੱਛਾਂ ਵਾਲੇ ਘੋਗਰ ਚੂਹੇ ਰਹਿਣ ਲੱਗ ਗਏ ਸੀ। ਪੂਰਨ ਨੇ ਅੱਗੇ ਲਾਇਆ ਧੂਆਂ, ਮਹਾਂਪੁਰਸ਼ਾਂ ਦਾ ਕੀਤਾ ਜਾਪ, ਗੁਰੂ ਦਾ ਦਿੱਤਾ ਨਾਂ, ਕਰਮੰਡਲ ਦੇ ਵਿੱਚੋਂ ਦਿੱਤਾ ਸਿੱਟਾ, ਬਸ ਰੌਣਕਾਂ ਆ ਗਈਆਂ। ਉਹ ਜਿਹੜੇ ਭੈੜੇ ਜਾਨਵਰ ਉੱਲੂਆਂ ਵਰਗੇ ਸੀ ਉਹ ਤਾਂ ਉੱਡ ਗਏ, ਉੱਥੇ ਕੋਇਲਾ ਮੋਰ ਪਪੀਹੇ ਟੱਕ ਟਕੋੜੀਆਂ ਮੋਰਾਂ ਨੇ ਆ ਕੇ ਕੋਇਲਾਂ ਪਾਉਣੀਆਂ ਸ਼ੁਰੂ ਕਰਤੀਆਂ। ਅੰਮ੍ਰਿਤ ਵੇਲੇ ਨਾਗਪੁਰ ਦਾ ਸੀਕਲ ਘੋਰਾਂ ਸੁਣੀਆਂ, ਦਰਸ਼ਨ ਕਰਨ ਵਾਸਤੇ ਆਉਂਦੀ ਸਿਆਲਕੋਟ ਦੀ ਦੁਨੀਆ। ਸੰਤ ਦੀ ਮਹਿਮਾ ਵੇਦ ਨਾ ਜਾਣੇ, ਫਕੀਰਾਂ ਨੇ ਫਰਮਾਇਆ 12 ਸਾਲਾਂ ਮਗਰੋਂ ਪੂਰਨ ਸ਼ਹਿਰ ਆਪ ਦੇ ਆਇਆ, ਸੰਗਤ ਆ ਗਈ, ਸੇਵਾ ਸ਼ੁਰੂ ਹੋ ਗਈ। ਇੱਧਰ ਲੂਣਾ ਨੂੰ ਪਤਾ ਲੱਗਿਆ, ਰਾਜੇ ਨੂੰ ਕਹਿੰਦੀ ਮਹਾਰਾਜ ਚਲੋ ਚਲੀਏ, ਪਹਿਲਾਂ ਵੀ ਤੁਹਾਡੇ ਘਰ ਸੰਤਾਂ ਦੇ ਵਚਨਾਂ ਤੋਂ ਪੁੱਤਰ ਪੈਦਾ ਹੋਇਆ ਸੀ, ਪਰ ਉਹ ਚੰਡਾਲ ਨੇ ਤੇਰੇ ਨਾਂ ਨੂੰ ਧੱਬਾ ਲਾਇਆ, ਜੇ ਮੇਰੇ ਤੇ ਕਿਰਪਾ ਹੋ ਜੇ ਤੇਰੇ ਨਾਂ ਨੂੰ ਚੰਨ ਲਾਊਗਾ ਜੀ ਮੇਰੇ ਪੁੱਤਰ ਹੋ ਜੇ। ਉਹ ਕਹਿੰਦਾ ਚੱਲ ਚਲੀਏ। ਹੁਣ ਰਾਜਾ ਵੀ ਬਿਰਧ ਹੋ ਗਿਆ ਸੀ, ਰਾਣੀ ਲੂਣਾ ਚਲਾ ਕੇ ਲੈ ਕੇ ਰਾਜੇ ਸਲਵਾਨ ਨੂੰ ਪੂਰਨ ਕੋਲੇ ਆ ਗਈ। ਪੂਰਨ ਨੇ ਨਮਸਕਾਰ ਕੀਤੀ,
राजे ने पूरे नु नमस्कार कीती, बैठ गए। राजे ने अखा चो पानी ला गया डिगण। पूरन कहना महाराज रोंदे क्यों? वो कहना महाराज की दसीए, ए मेरी राणी है, मैं आ बजा रहा, मेरे घर पुत्र नहीं कर दो कृपा, तुहाडे चरणां दे विच आया। बारी कहिंदी चार पदार्थ जो को मांगे सब जना की सेवा लागे, जे तू अपना दुख मिटावे हर नाम हृदय सद जावे, कर दो कृपा। लो हुण सारा ढेर खुलदा है। पूरन कहिंदा है, महाराज मैं एक बेनती करना, बई आ जिहड़ी तुहाडी तकदीर है ਇਹ ਦੱਸਦੀ ਹੈ ਪੁੱਤਰ ਤਾਂ ਤੁਹਾਡੇ ਪਹਿਲਾਂ ਹੈਗਾ ਸੀ, ਤੁਸੀਂ ਕਿਹਨੂੰ ਹੋ ਤਾਂ ਸਾਨੂੰ ਤਾਂ ਤੁਹਾਡੀ ਤਕਦੀਰ ਦੱਸਦੀ ਹੈ। ਰਾਜੇ ਦੀ ਭੁੱਖ ਨਿਕਲ ਗਈ। ਕਹਿੰਦਾ ਦੱਸਾਂ ਕੀ ਕਹਾਣੀ ਪੁੱਤਰ ਚੰਡਾਲ ਦੀ, ਕਹੇ ਸਲਵਾਲ ਗੱਲ 12 ਸਾਲ ਦੀ। ਪਹਿਲਾਂ ਮੇਰੀ ਆਪ ਕੋ ਦੰਡਾਉਤ ਬਾਬਾ ਜੀ, ਇਸ ਪੁੱਤ ਨਾਲੋ ਚੰਡਾਉਤ ਬਾਬਾ ਜੀ, ਜਿਹੜਾ ਪੁੱਤ ਪਿਓ ਦੀ ਦਾੜੀ ਨੂੰ ਹੱਥ ਪਾਵੇ ਪੁੱਤ ਦਾ ਮੂੰਹੇ ਨਾ ਵਿਖਾਵੇ ਪਰਮਾਤਮਾ। ਕਹਿੰਦਾ ਮੇਰੇ ਨਾਂ ਨੂੰ ਧੱਬਾ ਲਾ ਕੇ ਮੱਥਾ ਟੇਕਣ ਭੇਜਿਆ, ਮੇਰੀ ਰਾਣੀ ਦੀ ਇੱਜ਼ਤ ਮਿੱਟੀ ਚ ਮਿਲਾਇਆ ਆ, ਬਾਰਾਂ ਨੂੰ ਖਤਮ ਕਰਾਤਾ, ਖੂਹ ਦੇ ਵਿੱਚ ਗਿਰਾਤਾ, ਉਹਦੇ ਅੰਗ ਕਟਵਾ ਤੇ। ਪੁੱਤਰ ਨੇ ਫਿਰ ਮਾਰਤਾ, ਕਹਿੰਦਾ ਤੈਨੂੰ ਪਤਾ ਲੱਗਿਆ ਨੀ ਅਸਲ ਚੋਰ ਦਾ, ਫਿਰ ਸਜ਼ਾ ਦੇ ਦੀ ਪੁੱਤ ਨੂੰ ਕਸੂਰ ਹੋਰ ਦਾ। ਅਖੀਰ ਰਾਜੇ ਨੇ ਆਖਿਆ, ਮਹਾਰਾਜ ਮੈਂ ਤਾਂ ਸੁਣਿਆ ਕੰਨੀ, ਪਰ ਇਹਦੇ ਨਾਲ ਕੀਤੀ ਹੈ ਲੂਣਾ ਬੰਨੀ ਰਾਜੇ ਨੇ ਉਂਗਲ ਕੀਤੀ ਹੈ, ਇਹਨੇ ਕਰਵਾਇਆ ਉਹਨੂੰ ਫੌਤ ਬਾਬਾ ਜੀ, ਪੱਕਾ ਵਧਾਈ ਨੂੰ ਜਿਹਨੇ ਦੱਸਿਆ ਮੈਂ ਉਹਨੇ ਕੀਤਾ। ਹੁਣ ਇੱਥੇ ਪੂਰਨ ਕਹਿੰਦਾ, ਪੂਰਨ ਸੁਣਾਵੇ ਮਾਤਾ ਸੱਚ ਬੋਲਣਾ, ਰੱਖਿਆ ਦੁੱਖ ਤੋਂ ਭੇਤ ਪਊ ਖੋਲਣਾ। ਗੱਲ ਬੁੰਦੇਦਾਰ ਹੈ, ਉਹ ਕਹਿੰਦਾ ਵੀ ਤੂੰ ਇਹ ਸੰਤਾਂ ਦੇ ਜੇ ਤਾਂ ਬੋਲੇਗੀ ਸੱਚ, ਫੇਰ ਤਾਂ ਮਨੋਕਾਮਨਾ ਹੋਊ ਪੂਰੀ, ਜੇ ਬੋਲੇਗੀ ਝੂਠ ਫੇਰ ਤੇਰੇ ਪੱਲੇ ਕੁਝ ਵੀ ਨਹੀਂ ਰਹਿਣਾ। ਹੁਣ ਲੂਣਾ ਬੜੀ ਤਿੱਖੀ ਸੀ ਦਿਮਾਗ ਦੀ, ਉਹ ਗੱਲ ਬੁੱਝ ਗਈ। ਉਹਨੇ ਕਿਹਾ ਬਈ ਜੇ ਸੱਚ ਬੋਲੇਗੀ ਸਾਰਾ ਕੁਝ ਮੈਨੂੰ, ਤਾਂ ਫਿਰ ਹੁਣ ਸੱਚੇ ਬੋਲੀਏ। ਫਿਰ ਲੂਣਾ ਤੋਂ ਗੁਰਮੁਖ ਪੈਰੋਂ ਰਿਹਾ ਨੀ ਗਿਆ। ਸਿਆਣੇ ਕਹਿੰਦੇ ਪਾਪ ਚਾਹੇ ਖੂਹ ਦੇ ਵਿੱਚ ਵਰ ਕੇ ਕਰ ਲੈ, ਇੱਕ ਦਿਨ ਉਹ ਜਾਂਦਾ ਇੱਕ ਦਿਨ ਉਹ ਆ ਜਾਂਦਾ, ਜਦੋਂ ਬੰਦਾ ਆਪਦੇ ਆਪ ਆਪਣੀ ਕੀਤੀ ਤੇ ਪਛਤਾਉਣ ਲੱਗ ਜਾਂਦਾ, ਉਹਨੂੰ ਪਾਪ ਦੱਸਣਾ ਪੈ ਜਾਂਦਾ ਵੀ ਇਹ ਤਾਂ ਯਾਰ ਗੱਲ ਮੇਤੋਂ ਹੀ ਬਣਨੀ ਸੀ। ਹੁਣ ਲੂਣਾ ਆਪਦਾ ਜ਼ੁਰਮ ਇਕਬਾਲ ਕਰਦੀ ਹੈ, ਕਹਿੰਦੀ ਬਾਬਾ ਜੀ ਮੇਰੇ ਕੋਲ ਚੱਲ ਜੇ, ਪੂਰਨ ਸੱਚਾ ਗੋਕੇ ਦੇ ਦੁੱਧ ਵਰਗਾ, ਉਹਦਾ ਹੁਸਨ ਮੇਤੋਂ ਦਰਿਆ ਨਹੀਂ ਗਿਆ, ਮੈਂ ਉਹਨੂੰ ਬੇਨਤੀ ਕੀਤੀ, ਉਹ ਆਪਦੇ ਟਿਕਾਣੇ ਤੇ ਸਹੀ ਸੀ, ਪਰ ਮੈਂ ਤੇਰਾ ਵਾਲਾ ਰੋਹ ਲਗਾ ਕਰਦਾ, ਮੈਂ ਪੂਰਨ ਦੇ ਝੂਠਾ ਦੇਸ਼ ਲਾ ਕੇ ਉਹਨੂੰ ਕਤਲ ਕਰਾਤਾ। ਜਦ ਆਹ ਗੱਲ ਸੁਣੀ, ਬੁੱਢੇ ਭੂਤ ਦੇ ਸਰੀਰ ਦੇ ਵਿੱਚ ਆਇਆ ਜੋਸ਼, ਅੱਖਾਂ ਦੇ ਵਿੱਚ ਖੂਨ ਉਤਰਿਆ, ਉਹਨੇ ਖਿੱਚੀ ਮਿਆਨ ਤੇ ਤਲਵਾਰ, ਉਹ ਕਹਿੰਦਾ ਪਾਪਣ ਕਿਸੇ ਦਾ ਪੁੱਤਰ ਮਰਵਾ ਕੇ ਹੁਣ ਪੁੱਤਰ ਭਾ ਦੀ ਹੈ, ਤੇਰਾ ਭਲਾ ਨੀ ਹੋਣਾ, ਤੈਂ ਮੈਨੂੰ ਦੁਖੀ ਕੀਤਾ, ਹੋ ਪਿਆ ਤੇਰੀ ਮੌਤ ਆ ਗਈ, ਤੈਨੂੰ ਕਤਲ ਕਰੂੰਗਾ। ਇੱਕ ਰਾਜਾ ਸਰਵਾਨ ਲੂਣਾ ਨੂੰ ਕਹਿੰਦਾ ਵੀ ਤੈਨੂੰ ਛੱਡਣਾ ਨੀ, ਤੇ ਲੂਣਾ ਕਹਿੰਦੀ ਹੈ ਮਹਾਂਪੁਰਸ਼ੋ ਮੈਨੂੰ ਬਖਸ਼ੋ, ਤੇ ਲੂਣਾ ਆਪਦਾ ਜ਼ੁਰਮ ਇਕਬਾਲ ਕਰਦੀ ਹੈ। ਰਾਜਾ ਕਹਿੰਦੇ ਜਿਵੇਂ ਮੁਰਮਰਾ ਭੱਠੀ ਵਿੱਚ ਤੜਫਾਤਾ ਪੈ ਰਹੇ, ਪੂਰਨ ਸੁੱਚਾ ਮੋਤੀ ਰੇਤ ਰਾਤਾ ਪੈ ਦੇ, ਹੁਣ ਪੁੱਤਰ ਦੇ ਵਿਯੋਗ ਦੇ ਵਿੱਚ ਰਾਜਾ ਭਾਣਾ ਹੈ, ਕਿਉਂ ਮਾਰ ਰਿਹਾ ਜੀ? ਹੈਲੇ ਵਿੱਚ ਗਲਤੀ ਲੂਣਾ ਕਹੇ ਜਵਾਨ ਜੋ, ਸੂਤ ਲਈ ਤਲਵਾਰ ਭੂਪਨ ਜੱਟ ਮਿਆਨ ਜੋ, ਸੱਚੇ ਨੂੰ ਝੂਠਾ ਭੂਸ਼ਣ ਲਾਤਾ ਵੇਰਨੇ, ਪੂਰਨ ਸੁੱਚਾ ਮੋਤੀ ਕਤਲ ਕਰਾਤਾ ਵੇਰਨੇ, ਹੁਣੇ ਭੂਪਨੇ ਖੂਨ ਚ ਪੁੱਤ ਦੀ ਮਮਤਾ
मेरे कोल चल जाए, मैं जान के मरवाता पूर्ण सच्चा मैं झूठी, मैंने मत्था टेकन गया मैं मरवाता बाबा, जो कुछ मर्जी कर। राजा कद के तलवार उन्होंने मगर पै गया, कहना पुत होर मंगती है, पहला पुत मरवाता ऐ पापा की भागना। जिन्हें चाहे पूर्ण मरवाया राजा कहना उसे खुद सिटूंगा, चाहे पूर्ण ने लत्तां बढ़ाइया बाहां बढ़ाइया, चाहे लत्तां बढ़ाऊंगा राजा कहना बाहां बढ़ा के खून का छन्ना भर के ओवरली मां इच्छा हो जाऊंगा। राजा कहना क्या मेरा पुत मरवाता आ नवा पुत होर मंगती है। राजा कद के नाम तो तलवार उन्होंने मगर पै गया, कहीं बाबा बचा वे बाबा 12 साल हो गए, मेरा दिल का भेतरी दसा तेन दसा वे बाबा 12 साल हो गए, असं बुढ़िया होनी अस दिन तो डरते हैं रात में कहीं भाखड़ा टप जानी मैं कभी तेन दसा बाबा 12 साल हो गए, मैं दिल का भेत किसी ने दसा तेन दसे ना तो आप जी ढग पूर्ण पक्का करना पे जान बचा दे बाबा कह के डिग पी करना पे जान बचा दे बाबा। पूर्ण आले दुआले फिर दिए पूर्ण कहना राजा पहला पुत्र मरवाता हूँ तीवी मारेगा राजा का घुगू है राजा नहीं है पूर्ण कहना घुगू है तो माल पटवारी लगना चाहिए पहला पुत्र मरवाता हूँ तीवी मारेगा लवे राजा रोंद कपड़े भिज गए पूर्ण कोले बैठे आ गई माँ इच्छरा आए है माँ इच्छरा कहनी बांधी 12 साल हो गए मैं पूर्ण ने कह दी मैं तेरे 12 साल पिछे मिलूंगा कहने अज मेरा खब्बा अंग फर्क रहा है खब्बा अंग ये तीनी का खब्बा अंग फरके चंगा ये बंदे का सज्जा फरके चंगा ये तीनी का खब्बा अंग फरके ना ऐ समझ लो मैं समझी जे ज्यादा रेट की भी को आपको सब ना हो यकीन मानो कहीं अज मेरा खब्बा अंग फरक रहा बंदी मैं आ लगता है मेरा पूर्ण बाग चाह गया बाग से है एक माँ इच्छा अन्नी माँ छोटी फटी हुई पूर्ण मिलने खातर जाती है दसिया बड़ा 12 साल पिछले इच्छा ने पूर्ण भक्त बाग के आए मिलता ध्यान ना कविता सुनी क्यों मिलाप होता मां के पुछता ईश्वर का पैर खुशी से सारे कदा खुशी से सारे कदा खब्बा अंग मेरा बन दिए फर कदा खब्बा अंग मेरा बन दिए फर कदा मेरे उठे का पर पाप हो गया सुपने च पुत का मिलाप हो गया सुपने च पुत का मिलाप हो गया इस उत्ते जेता छोटा या फकीर नहीं छोटा या फकीर नहीं माता माता कह के चुंग गया फीर नहीं माता माता कह के चुंग गया फीर नहीं लगी ना पर न परे आप हो गया परे आप हो गया सुपने च पुत का मिलाप हो गया सुपने च पुत का मिलाप हो गया सतनाम श्री वाहेगुरु सुपने च पुत का मिलाप हो गया कहते सुपने तू सुल्तान है उतो तेरी जात
सौ वर्षा ने विछड़े तो मान मिला में रात 12 साल हुए। रात में माता ईश्वरा नु सुपना आया, बंदी पानी लेके आई, ले बीबी पानी अखा तो आनी है ढूरी चुप पे है पलंग तो बैठी है। ओ कहती बंदी राती मैनु सुपना आया है जेडी बाग दे विच मेरा पूर्ण आ गया, मैनु मां आखिया मैं बाम आगे की पर गोद च नहीं बैठा, मां के भज गया कहना कल नु मिलू। कहती बीबी ईश्वरा ही गल तेन मैं कह वाली थी, बाग दे विच मैं दर्शन करके आई हां, तेरे पूर्ण वर्गे किन ने जेड़ा संत आया हो सकता उही हो गए। वो कहती मैं तेन अज ये गल दस भी मैनु जानदा पूर्ण कह के गया थी, मां 12 साल बाद तेन जरूर मिलू। मैनु कोई और लगता है वाकई मेरा पूर्ण है। फिर बुढ़ी राणी की डंगोरी फड़ी ते बांदी लई जांदी है बागबनी नू। जब पूरन दी अगे आई गुरु तेरे आत्मा ते रेहा ना गया धार निकल गई। वो कहता भगवान अकाल पुरख कसूर मेरा जा मासी लूणा दा, आ मेरी मां दे नेत्र क्यों खोहे, इहदी धूही दे विच कुप क्यों पिया, पुत्रां बगैर बुरे हाल मामा दे, अखां अगे आउंदे ने पुत्राल मामा दे, पुत दे ना मोह दे जंजीर ला दे, आ छाती ना लग जा खीर ला दे। कहिंदा इहदे उपर एडा जुलम, फिर इको ही परख दसी सी ईश्वर ने आख्या सी पुत्र मैं तां नहीं होजूंगा किवें परखूंगी मेरा अपना खून है। वो कहिंदा वाहिगुरु दी इक अपने खून दे विच खिच हुंदी है कुदरती, भई जदो मां मैं तेरे सामने आऊंगा तेरे सीने दे विचों दुधियां दे विचों दुध सेमे आऊंगा, तू समझ लेगी मेरा अपना खून आ गया। तूने तो फर्क जा जरा कू रह गया, ओने फिर दुधियां ते दुध दा भी जोर पै गया, इंद्रापुरी च बरलाप हो गया, सुपने च पुत दा मिलाप हो गया। जदों ओने सीने दे विचों दुध निकलिया ओ कहिंदी पुत्र पूरन पूरन तो रहा ना गया, जाके गल बकरी पाली मां लूणा राजे बनी देख दिया राजा लूणा बनी। कहिंदे तां मां कहिंदे कहिंदी राजा गल गुंझलदार है, लूणा कहिंदी ओ पुत्र कहिंदी है ए मां कहिंदे, मां नूं गुरमुख प्यारे नेड़े बिठा लिया पूरन ने। फिर राजा कहिंदे महात्मा जी गल दसो की है, फिर सारी कहानी साहब सिंह जी पूरन ने सुनाई। कहिंदा जाको राखे साईयां मार सके ना कोई, तुसी कसर नहीं छड़ी आ मासी ने कसर नहीं छड़ी, अकाल पुरख ने मेरी रक्षा की, खूह दे विच डिग गया उत्थे तपस्या की भजन किया, गुरु गोरखनाथ ने मैनू भाग लाए, पिता जी मैं सामा पूर्ण। गुरमुख प्यारो पूरन के चरणों के पग लग्या धर्म राजा सलवान, पर पूरन ने हाथ जोड़ ले, इहनू कहिंदे आ सुपुत्र। पर गुरमुख प्यारो अज का जिहड़ा जमाना है उन्ना चिर मुंडे ते रोटी नहीं हजम आउंदी जिन्ना चिर पी के बापू के बांदे नहीं कढ़दा। ਉਹ ਆਪਾਂ ਤੀਰਥਾਂ ਤੇ ਚੱਲਿਆ ਘਰੇ ਬਜ਼ੁਰਗਾਂ ਨੂੰ ਮੁੰਡਾ ਚੰਗਾ ਬੋਲਦੇ ਆ, ਜਿਹਦੇ ਘਰੇ ਬਜ਼ੁਰਗ ਮਾਤਾ ਪਿਤਾ ਨੇ ਕਿਤੇ ਜਾਣ ਦੀ ਲੋੜ ਨਹੀਂ। ਗੁਰਬਾਣੀ ਕਹਿੰਦੀ ਆ ਗੁਰਦੇਵ ਮਾਤਾ ਗੁਰਦੇਵ ਪਿਤਾ, ਰੱਬ ਤੋਂ ਵੀ ਵੱਡਾ ਦਰਜਾ ਮਾਤਾ ਪਿਤਾ ਦਾ ਗੁਰਬਾਣੀ ਨੇ ਦਿੱਤਾ ਹੈ। ਤੇ ਉੱਥੇ ਸਾਰੇ ਖੁਸ਼ ਹੋ ਗਏ। ਲੂਣਾ ਕਹਿੰਦੀ ਹੈ ਫੇਰ ਕਹਿੰਦੀ ਮਹਾਰਾਜ ਹੁਣ ਤਾਂ ਬਖਸ਼ ਦਿਓ। ਪੂਰਨ ਹੱਸ ਕੇ ਕਹਿੰਦੇ ਭਲਾ ਭਲਾਈ ਨਾ ਕਰਿਆ ਬੁਰੀ ਬੁੱਧ ਨਾ ਦੇ, ਕੰਮ ਧਿਰ ਵਿੱਚ ਜੇ ਚਲੇ ਫਿਰ ਵੀ ਅੰਮ੍ਰਿਤ ਦੇ। ਕਹਿੰਦਾ ਮਾਂ ਤੈ ਕਰੀਆਂ ਮੈਂ ਭਰੀਆਂ, ਪਰ ਕੋਈ ਗੱਲ ਨਹੀਂ, ਆਪਣਾ ਪਿਛਲੇ ਜਨਮ ਦਾ ਇੱਕ ਵੱਟਾ ਸੀ, ਤੂੰ ਪੁੱਤਰ ਦੀ ਅਭਿਲਾਸ਼ਾ ਲੈ ਕੇ ਆਈ ਸੀ, ਜਾ ਗੁਰੂ ਦੀ ਭਲੀ ਕਰਨਗੇ ਤੇਰੇ ਪੁੱਤਰ ਪੈਦਾ ਹੋਊਗਾ। ਰਾਜੇ ਸਲਵਾਨ ਦੇ ਘਰ ਲੂਣਾ ਦੀ ਕੋਖੋ ਪੂਰਨ ਦੇ ਬਚਨਾਂ ਤੋਂ ਗੁਰਮੁਖ ਪੈਰੋ ਫਿਰ ਰਾਜਾ ਰਸਾਲੂ ਪੈਦਾ ਹੋਇਆ ਸੀ। ਕਹਿੰਦਾ ਸੁਭਾਅ ਤੇਰੇ ਤੇ ਹੀ ਜਾਊਗਾ, ਉਹਨੇ ਵੀ ਅੱਗੇ ਜਾ ਕੇ ਫਿਰ ਕੌਲਾਂ ਦੀ ਇੰਟਰਵਿਊ ਲਈ, ਪਤਾ ਹੀ ਹੈ ਤੁਹਾਨੂੰ। ਸੋ ਇੱਥੇ ਆ ਕੇ ਇਹ ਮਹਾਂਪੁਰਸ਼ਾਂ ਦੀ ਗੱਲ ਪੂਰਨ ਦੀ, ਸੋ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ। ਹਾਂਜੀ ਸਾਰੀ ਸੰਗਤ ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਆਓ ਸਾਰਤ ਮਿਲੀ ਜਾਵੇ ਬੁੜਾ ਰੁਪਈਆ ਜਦ ਖੜਕਾਵੇ, ਸੋਚੀ ਸਾਰਤ ਮਿਲੀ ਜਾਵੇ ਬੁੜਾ ਰੁਪਈਆ ਜਦ ਖੜਕਾਵੇ, ਵੱਡਾ ਪੋਤਾ ਚਾਹ ਲਿਆਵੇ ਬਿਸਕੁਟ ਦੇ ਗਿਆ ਦੂਜਾ, ਪੈਸੇ ਦੀ ਪੂਜਾ ਕੌਣ ਬੁੜੇ ਨੂੰ ਪੁੱਛਦੇ ਹੈ ਮਾਇਆ ਦੀ ਪੂਜਾ, ਉਹਦੀ ਵੱਡੀ ਨੂੰ ਪ੍ਰਤਾਪੀ ਬਾਬਾ ਬੋਲੀ ਜਾਂਦਾ ਆਪੀ, ਕਹਿੰਦੀ ਵੱਡੀ ਨੂੰ ਪ੍ਰਤਾਪੀ ਬਾਬਾ ਬੋਲੀ ਜਾਂਦਾ ਆਪੀ, ਰੱਖੂ ਕੋਲ ਬੈਂਕ ਦੀ ਤਾਪ ਰੱਖੂ ਕੋਲ ਬੈਂਕ ਦੀ ਤਾਪੀ, ਮਿਹਨਤ ਬਰਨੂ ਪਾਤਾ ਬਾਬਾ ਬਰੇ ਅੰਮਾ, ਮੁੜ ਕੇ ਜਵਾਨ ਬਣਾਤਾ ਬਾਬਾ ਬਰੇ ਅੰਮਾ, ਗਈਆ ਹੁਣ ਕਮਜ਼ੋਰੀ ਦਬਜੀ ਦਾਲ ਪਨੀਰ ਬਦਲਣੀ ਸਬਜੀ, ਚੱਕਦੀ ਗਰਮੀ ਖੁਸ਼ਕੀ ਕਬਜੀ ਲੱਗੇ ਬਦਲ ਲਸੂਜਾ, ਪੈਸੇ ਦੀ ਪੂਜਾ ਕੌਣ ਬੁੜੇ ਨੂੰ ਪੁੱਛਦਾ ਹੈ ਮਾਇਆ ਦੀ ਪੂਜਾ, ਭਈ ਐਸਾ ਚੱਲਿਆ ਤੰਗ ਬੁੜੇ ਦਾ ਬਦਲੀ ਜਾ ਬੇਰੰਗ ਬੁੜੇ ਦਾ, ਕੁੜਤਾ ਹੋ ਗਿਆ ਤੰਗ ਬੁੜੇ ਦਾ ਜੋਰ ਹੈ ਦੰਦ ਚਪਾਤਾ ਬਾਬਾ ਬਰ
ਬਾਬਾ ਮੇਰੇ ਅੰਮਾ ਮੰਗਣ ਸਿਧਾ ਪੀਰ ਬੁੜੇ ਨੂੰ ਮਿਲੇ ਫਰਿੱਜ ਦਾ ਨੀਰ ਬੁੜੇ ਨੂੰ ਸ਼ਗਨ ਵਾਸਤੇ ਖੀਰ ਬੁੜੇ ਨੂੰ ਵਿੱਚ ਮਿਸਰੀ ਦਾ ਪੂਜਾ ਪੈਸੇ ਦੀ ਪੂਜਾ ਕੌਣ ਬੁੜੇ ਨੂੰ ਪੁੱਛਦਾ ਹੈ ਮੋਰਿਆ ਦੀ ਪੂਜਾ ਦੁੱਧ ਫੜਾ ਕੇ ਮੁੜਿਆ ਕੇ ਲਾਏ ਅੰਦਰਿਆ ਕੇ ਬੜਿਆ ਦੇਲਾ ਉਠ ਬਾਪੂ ਜੀ ਨਰਮ ਗਬੇਲਾ ਧੱਕੇ ਨਾਲ ਵਿਛਾਤਾ ਬਾਬਾ ਮੇਰੇ ਅੰਮਾ ਮੁੜ ਕੇ ਜਾਨ ਬਣਾਤਾ ਬਾਬਾ ਮੇਰੇ ਅੰਮਾ ਚਾਬੀ ਲਾਈ ਛੋਟੀ ਬੋਟੀ ਖੇਤੋਂ ਆਈ ਬਾਬੇ ਖਾਤਰ ਲੈ ਕੇ ਆਈ ਮੈਂ ਕਿਰਿਆ ਖਰਬੂਜਾ ਪੈਸੇ ਦੀ ਪੂਜਾ ਕੌਣ ਬੁੜੇ ਨੂੰ ਪੁੱਛਦਾ ਹੈ ਮਾਇਆ ਦੀ ਪੂਜਾ ਡਰਦਾ ਬੁੜਾ ਵੀ ਹੈ ਵੀ ਰੁਪਈਏ ਦਾ ਘੱਟੇ ਨੇ ਜੇ ਪਤਾ ਲੱਗਿਆ ਫੋੜੇ ਨਾ ਪੈ ਜਾਣ ਹੋਰ ਚੱਕਰ ਚਲਾਉਂਦਾ ਕਹਿੰਦਾ ਬੁਢਾਪਾ ਪੈਨਸ਼ਨ ਲਾ ਗਏ ਮੈਨੂੰ ਚਲਾਤੀ ਇੱਕ ਚਰਚਾ ਚੰਡੀਗੜ੍ਹ ਤੋਂ ਆਇਆ ਪਰਚਾ ਮੈਨੂੰ ਲਾਏ ਸਰਕਾਰੀ ਖਰਚਾ ਤੁਹਾਨੂੰ ਸੱਚ ਸੁਣਾਤਾ ਬਾਬਾ ਮੇਰੇ ਅੰਮਾ ਮੁੜ ਕੇ ਜਵਾਨ ਬਣਾਤਾ ਬਾਬਾ ਮੇਰੇ ਅੰਮਾ ਇੱਕ ਦੂਜੇ ਤੋਂ ਅੱਖ ਵਿੱਚ ਆ ਕੇ ਲੱਤਾਂ ਬਾਹਾਂ ਟੁੱਟੇ ਆ ਕੇ ਬਿੱਲੀ ਦਾ ਇੱਕ ਪਊਆ ਪਿਆ ਕੇ ਪੁੱਛੇ ਛੋਟਾ ਪੂਜਾ ਪੈਸੇ ਦੀ ਪੂਜਾ ਕੌਣ ਮੁੜੇ ਨੂੰ ਪੁੱਛਦਾ ਹੈ ਮਾਇਆ ਦੀ ਪੂਜਾ ਬਾਪੂ ਅਸੀਂ ਵੀ ਅੱਜ ਤੇ ਲਈਏ ਤੁਹਾਡੇ ਕੋਲੇ ਬਹੁਤ ਰੁਪਈਏ ਸੁਣ ਖੜਕ ਦੇ ਝੂਠ ਲਕਈਏ ਦੱਸਦੀ ਸਾਡੀ ਮਾਤਾ ਬਾਬਾ ਮੇਰੇ ਅੰਮਾ ਮੁੜ ਕੇ ਜਵਾਨ ਬਣਾਤਾ ਬਾਬਾ ਮੇਰੇ ਅੰਮਾ ਬਾਬੇ ਦੇ ਮੰਗੇ ਚੱਕਰ ਚਰਵਾ ਕੇ ਲਿਆਓ ਸੱਕਰ ਰੱਜ ਪੁੱਜ ਕੇ ਸੌਂਗੇ ਪੱਕਰ ਕਲ ਨੂੰ ਦੱਸੂ ਪੁੱਤ ਤੂੰਜਾ ਪੈਸੇ ਦੀ ਪੂਜਾ ਕੌਣ ਮੁੜੇ ਨੂੰ ਪੁੱਛਦਾ ਹੈ ਮਾਇਆ ਦੀ ਪੂਜਾ ਏਦਾਂ ਬਾਬੇ ਦਾ ਕੰਮ ਠੀਕ ਆ ਗਿਆ ਕਬੀਰ ਸਾਹਿਬ ਕਹਿੰਦੇ ਮਾਇਆਕਾਰੀ ਨਾਗਰੀ ਜਗਤ ਰਹੀ ਲਵਟਾਏ ਜੋ ਦੀ ਸੇਵਾ ਕਰੇ ਮੋਲ ਉਸੀ ਕੋ ਖਾਏ ਬੇਸੀ ਕੋਈ ਇਹਨੂੰ ਸਮਾਜ ਸੁਧਾਰ ਕਰਤਾ ਕਹਿੰਦੀ ਹੈ ਬਈ ਬਜ਼ੁਰਗਾਂ ਦੀ ਆਪਾਂ ਇੱਜ਼ਤ ਕਰੀਏ ਨਵਾਂ ਲਾਸਟ ਕਰਤਾ ਇਹ ਤੋਂ ਬਾਅਦ ਮਾਫੀ ਮੰਗਾਂਗੇ ਅੱਜ ਦਾ ਜਿਹੜਾ ਜ਼ਮਾਨਾ ਹੈ ਹਰ ਕੋਈ ਕਿਉਂਕਿ ਸਾਰੇ ਵੀਰ ਹੁਣ ਸਿਆਣੇ ਹੋ ਚੁੱਕੇ ਨੇ ਲੀਡਰ ਸਭ ਇੱਕ ਹੁੰਦੇ ਹੈ ਆਪਾਂ ਨੂੰ ਗੁਮਰਾਹ ਕਰਦੇ ਹੁੰਦੇ ਹੈ ਇਹ ਗੱਲ ਧਿਆਨ ਦੇਣ ਯੋਗ ਹੈ ਕੋਈ ਵੀ ਇਹ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਇੱਕ ਲੀਡਰ ਸਭ ਇੱਕ ਨੇ ਉਹਨਾਂ ਦੇ ਇੱਕ ਦੂਜੇ ਨੂੰ ਕੰਮ ਹੁੰਦੇ ਰਹਿੰਦੇ ਆਪਾਂ ਪਿੰਡਾਂ ਦੇ ਵਿੱਚ ਜੇ ਦੂਜੇ ਪਾਸੇ ਦੂਜੀ ਪਾਰਟੀ ਦਾ ਕੋਈ ਬਜ਼ੁਰਗ ਚੜ੍ਹਾਈ ਕਰਦੇ ਕਈ ਵਾਰੀ ਈਰਖਾ ਦੇ ਵਿੱਚ ਆ ਕੇ ਆਪਾਂ ਭੋਗ ਦੇ ਵੀ ਨਹੀਂ ਜਾਂਦੇ ਨਾਲੇ ਹੁਣ ਇੱਕ ਸਮਝਦਾਰ ਪਰਿਵਾਰ ਉਹਦੇ ਵਿੱਚ ਜਿਹੜੀ ਬਜ਼ੁਰਗ ਮਾਂ ਹੈ ਉਹ ਕਹਿੰਦੀ ਭਾਈ ਵੋਟਾਂ ਦੇ ਦਿਨ ਨੇ ਮੈਂ ਤਾਂ ਵੋਟ ਅਕਾਲੀਆਂ ਨੂੰ ਪਾਉਂਗੀ ਮੁੰਡਾ ਕਹਿੰਦਾ ਬੇਬੇ ਮੈਂ ਤਾਂ ਥੱਲੋਂ ਪਾ ਦੂੰਗਾ ਬੁੜਾ ਕਹਿੰਦਾ ਦੋਵੇਂ ਪਾਈ ਜਾਇਓ ਮੈਂ ਤਾਂ ਕਾਮਰੇਡ ਵਾਲਾ ਦਾਤੀ ਤੇ ਹਥੌੜੇ ਤੇ ਮੋਹਰ ਲਾਊਂਗਾ ਉਹ ਕਹਿੰਦਾ ਜਿਹਦੀ ਵੀ ਸਰਕਾਰ ਆ ਗਈ ਆਪਾਂ ਕੰਮ ਲੈ ਲਾਂਗੇ ਤੇ ਫਿਰ ਇਹ ਹੋ ਜਾਂਦਾ ਫਿਰ ਹੁਣ ਜਿਹੜੇ ਘਰ ਦੇ ਵਿੱਚ ਤਿੰਨ ਪਾਰਟੀਆਂ ਦੇ ਨਾਲ ਆਪਾਂ ਗੱਲਬਾਤ ਕਰ ਲਈਏ ਕੰਮ ਤਾਂ ਇੱਕ ਨਾਲ ਜੁੜੀਏ ਤਾਂ ਹੀ ਬਣਦਾ ਤਾਂ ਉੱਥੇ ਫਿਰ ਗੱਲ ਹੋਰ ਹੋ ਜਾਂਦੀ ਹੈ ਖਿਆਲਾਤ ਨੂੰ ਮਿਲਦੇ ਜਦੋਂ ਖਿਆਲਾਤ ਨੂੰ ਮਿਲਦੇ ਫਿਰ ਘਰ ਦੇ ਵਿੱਚ ਲੜਾਈ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ ਹਾਂਜੀ ਸਰਦਾਰ ਜਸਵੀਰ ਸਿੰਘ ਜੀ 50 ਰੁਪਏ ਮਾਨ ਕਰਦੇ ਆ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਕ ਕੁਆਂਟਲ ਜੀਰੀ ਬੋਲ ਬਾਬਾ ਗੁੱਗਾ ਜਹਰ ਪੀਰ ਦੀ ਜੈ ਜਸਵੀਰ ਸਿੰਘ ਜੀ 50 ਰੁਪਏ ਤੇ ਕੁਆਂਟਲ ਜੀਰੀ ਹਾਂਜੀ ਤਾਂ ਅੱਗੇ ਕੀ ਹੁੰਦੇ ਕਈ ਮੁੰਡੇ ਏਦਾਂ ਦੇ ਹੁੰਦੇ ਆ ਕੰਮ ਕਰਨਾ ਨਹੀਂ ਨਸ਼ੇ ਜ਼ਿਆਦਾ ਖਾਣ ਲੱਗ ਜਾਂਦੇ ਆ ਫਿਰ ਬਾਪੂ ਕਹਿੰਦਾ ਵੀ ਜੇ ਇਹਦਾ ਵਿਆਹ ਕਰਤੇ ਨੇ ਤਾਂ ਦੇਣੀ ਕਰਨੀ ਹੈ ਜਾਂ ਵੇਚ ਦੂਗਾ ਫਿਰ ਬਾਪੂ ਵਿਆਹੁੰਦਾ ਨੀ ਮਾਂ ਦਾ ਪੁੱਤ ਡਰਾਈਵਰੀ ਕਰਨ ਲੱਗ ਜਾਂਦਾ ਬਗਾਲ ਚੋਂ ਜਾ ਕੇ ਭਈਆ ਰਾਣੀ ਲੈ ਆਉਂਦਾ ਜਿੰਨੀ ਰੰਗ ਲਾ ਦਿੰਦਾ ਘਰੇ ਜਦੋਂ ਆ ਜਾਂਦੀ ਹੈ ਬੇਬੇ ਦੀ ਬੋਲੀ ਤਾਂ ਉਹ ਨੀ ਸਮਝਦੀ ਉਹਦੀ ਬੋਲੀ ਬੇਬੇ ਨੀ ਸਮਝਦੀ ਫਿਰ ਵੀ ਖੁੰਡਾ ਕਰਕਦੇ ਹੁਣ ਬੇਬੇ ਤਾਂ ਪ੍ਰਸ਼ਾਦਾ ਪਸੰਦ ਕਰਦੀ ਹੈ ਉਹ ਦਾਲ ਚੌਲ ਪਸੰਦ ਕਰਦੀ ਹੈ ਆਹ ਦੇਖੋ ਬਈ ਸ਼ਾਇਦ ਆਪਦੇ ਕਰਮਾਂ ਧਰਮਾਂ ਨੂੰ ਗੱਲ ਵੱਧ ਨੂੰ ਦੁਨੀਆਂ ਹੋਈ ਕਈ ਨਾ ਉਹ ਚੰਗੇ ਹੁੰਦੇ ਹੈ ਹਿੰਦੂ ਸਨਾਤਨ ਧਰਮ ਦੇ ਵਿੱਚ ਸੀਤਾ ਮਾਤਾ ਹੋਈ ਹੈ ਜਿਹਦਾ ਨਾਮ ਬੜਾ ਮਹਾਨ ਹੈ ਤੇ ਅੱਜ ਆ ਜਰਦਾ ਜਿਹੜੇ ਵੀਰ ਖਾਂਦੇ ਆ ਜਰਦੇ ਦੀ ਪੂਰੀ ਤੇ ਪਤਾ ਕਿ ਕੀ ਲਿਖਿਆ ਸੀਤਾ ਹਰਿ ਚਾਪ ਜਰਦਾ ਕਿੰਨੀ ਇੱਕ ਆਦਰ ਯੋਗ ਦੇਵੀ ਲੜਕੀ ਤਾਂ ਉਹਨੂੰ ਉਹਦੀ ਜਿਹੜੀ ਫੋਟੋ ਹੈ ਆ ਨਸ਼ੇ ਦੀ ਪੂਰੀ ਤੇ ਲੱਗੀ ਖਾ ਕੇ ਦੇਖ ਦਿੰਦੇ ਲੋਕ ਜੁੱਤੀ ਵਾਲੇ ਕੇ ਉੱਪਰ ਦੀ ਲੰਘਦੇ ਕੀ ਚੰਗੀ ਗੱਲ ਹੈ ਇਹਦਾ ਫੋਟੋ ਹੀ ਮਾਤਾ ਸੀਤਾ ਦੀ ਲਾਤੀ ਜੇ ਕਿਸੇ ਗੁਰੂ ਦੀ ਲਾਈ ਹੁੰਦੀ ਹੈ ਦੱਸਦੇ ਸੋਚ ਹੁੰਦਾ ਖਾਲਸਾ ਇਹ ਗੱਲਾਂ ਧਿਆਨ ਦੇਣ ਯੋਗ ਨੇ ਤੇ ਨਾ ਉਹ ਸੀਤਾ ਰਾਮ ਹੈ ਤੇ ਉਹ ਕੰਮ ਕੀ ਕਰਦੇ ਪਕੌੜਾਂ ਦੀ ਆਂਡਿਆਂ ਦੀ ਰੇੜੀ ਲਾਈ ਹੋਈ ਹੈ ਤੇ ਇੱਧਰ ਸਰਦਾਰਾਂ ਦਾ ਮੁੰਡਾ ਹੈ ਉਹਨੂੰ ਕੋਈ ਆਪਣੇ ਲਾਲਾ ਜੀ ਵਰਗਾ ਆ ਕੇ ਪੁੱਛ ਲਏ ਕਾਕੇ ਨਾ ਕੀ ਹੈ ਜੀਰੋ ਨੰਬਰ ਦੀ ਮਸ਼ੀਨ ਲਵਾਈ ਹੈ ਕੰਨ ਚ ਮੁੜਤੀ ਹੈ ਸਿਰ ਤੇ ਬੋਟੀਆਂ ਨੇ ਬੜੇ ਮਾਣ ਨਾਲ ਕਹਿੰਦੇ ਮੇਰਾ ਨਾਮ ਹੈ ਜੀ ਗੁਰਮੁਖ ਸਿੰਘ ਉਹਦੇ ਅੰਦਰੋਂ ਗੁਰਮੁਖ ਕਹਿੰਦੇ ਕਿਉਂ ਜਿਹੜਾ ਸਾਬਤ ਸੂਰਤ ਹੈ
भगवान कहेंगे जी लड़की है उसका सारे धियां भैन वाले हैं पति खुश ये घाटा की गल करी जाती है जेडी अगे गल औरत पति खुश रखने के लिए 16 श्रृंगार करने पेंदे है पर जरा मर्द है ना कुदरत ने इनू एक दिन श्रृंगार दिते है कल स्नान सिमर प्रभ अपना तन मन भय रोगा बंदा सवेरे उठ के स्नान करके वैगुरु का नाम लेके अपना आपा संभाल लेना कलगी मुर्गे दे लाई है मुर्गी ने क्यों नहीं लाती मोर दे लाई है मोरनी ने क्यों नहीं लाती इनू बड़ा मने सो कर्तव्य ध्यान सुनना भी छद अपने कर्मा धर्मां गल बदल दुनिया हुई कमी अजकल लोग गिरगर की तरह रंग बदलते हैं आवे बेईमानी जहां ते जो पा गई यार यार नाल दगा कमा जावे उतो लिखियां लिखियां करन गल्लां ते विचों गुजियां नसरा ला जांदे इक दारू दे प्याले नूं वेख के ते मिंट विच ही पग बदला जांदे बुल्ले शाह जिहड़ा बना रहे लोके लोकी रब देख के खा जांदे बई पुत पंजाबी नूं बंगालण तो पंजाबी नूं बंगालण कामरेड प्यो मां अकालण कामरेड प्यो मां अकालण आपस विच ना बोलण बालण आपस विच ना बोलण बालण सारा माला हो गया इक घर तन था बने रसोई छड्डे अपने कर्मा धर्मा नूं गल बदलू दुनिया होई अपने कर्मा धर्मा नूं दल बदलू दुनिया होई एक होर गल है आपस सिखी तो दूर होंगे जाने जिन्हें अपने पंजाबियों ने जाके यूपी नूं मिनी पंजाब बनाता सी हुण सारा बिहार पंजाब च आ गया मिनी बिहार बन गया दुआबे च चले जाओ जिहड़े नौजवान ने फौरन गए हुए ने कल्ला ही बापू आ बापू की खातर कौन करदा रामू भैया ਦਰਦਾ ਉਹ ਖਾਵੇ ਦੇਰੀ ਆ ਉਹ ਪੀ ਦੇ ਹੁਣ ਤਾਂ ਆਪ ਹੀ ਕਹਿੰਦੇ ਨੇ ਕਹਿੰਦੇ ਹੁਣ ਤਾਂ ਟਰੈਕਟਰ ਵੀ ਸਾਡਾ ਟਰਾਲੀ ਵੀ ਸਾਡੀ ਅੱਧੀ ਕ ਪੰਜਾਬੀ ਬੋਲਦੇ ਅੱਧੀ ਕ ਹਿੰਦੀ ਬੋਲਦੇ ਆ ਪਿਛਲੇ ਸਾਲ ਦੀ ਗੱਲ ਹੈ ਆ ਤੁਹਾਡੇ ਕਲਵਾਣੂ ਪਿੰਡ ਨਾ 20,000 ਰੁਪਏ ਪਿੱਛੇ 3 ਮੈਂਬਰ ਮਾਰੇ ਇੱਕ ਪਰਿਵਾਰ ਦੇ ਆਪਾਂ ਪੰਜਾਬੀ ਭਰੋਸਾ ਜ਼ਿਆਦਾ ਕਰ ਲੈਂਦੇ ਹਾਂ ਹੁਣ ਕਈ ਵਾਰੀ ਜਾਈਦਾ ਧਰਮ ਦੇ ਵਿੱਚ ਆਉਣਾ ਬਹੁਤ ਚੰਗੀ ਗੱਲ ਹੈ ਪਰ ਜਦੋਂ ਧਰਮ ਦੇ ਵਿੱਚ ਆ ਕੇ ਆਪਾਂ ਉਹਦੇ ਕਾਨੂੰਨ ਮੁਤਾਬਕ ਨਹੀਂ ਚੱਲਦੇ ਫੇਰ ਚੰਗੀ ਗੱਲ ਨਹੀਂ ਹੁਣ ਭਈਆਂ ਨੇ ਕਈਆਂ ਨੇ ਅੰਮ੍ਰਿਤ ਛੱਕ ਲਿਆ ਪਰ ਮਾਂ ਦੇ ਪੁੱਤ ਫਤਿਹ ਨਹੀਂ ਮੈਂ ਉਹਦੇ ਬੁਲਾ ਕੇ ਵੇਖ ਲਿਓ ਸੀ ਕਈ ਵਾਰੀ ਵੇਖਿਆ ਬਰਨਾਲੇ ਬੰਨੀ ਜਾ ਕੇ ਉਹ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਫਤਿਹ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਬਾਣੀ ਸਿੰਧ ਕੀ ਪੜ੍ਹਦੇ ਜਦੋਂ ਨਾਰੇ ਹੀ ਨਹੀਂ ਸਹੀ ਆਉਂਦਾ ਕੋਲ ਮੋਨ ਸਿਰ ਕੇ ਸਰ ਰੱਖ ਲੈ ਇੱਕ ਨਹੀਂ ਵੀ ਕਈਆਂ ਨੇ ਕੋਲ ਮੋਨ ਸਿਰ ਕੇ ਸਰ ਰੱਖ ਲੈ ਇੱਕ ਨਹੀਂ ਵੀ ਕਈਆਂ ਨੇ ਟੋਪੀ ਟੋਪੀ ਲਾ ਕੇ ਤੇ ਪਾਲੇ ਕਸ਼ੇਰੇ ਪਈਆਂ ਨੇ ਟੋਪੀ ਟੋਪੀ ਲਾ ਕੇ ਤੇ ਪਾਲੇ ਕਸ਼ੇਰੇ ਅੰਮ੍ਰਿਤ ਸਾਹਿਬ ਛਕਿਆ ਨਾ ਹੋਵੇ ਰੱਖ ਦਾੜੀਆਂ ਲਈਆਂ ਨੇ ਫਤਿਹ ਬੁਲਾਈ ਪੋਲ ਖੁੱਲਗੀ ਫਤਿਹ ਬੁਲਾਈ ਪੋਲ ਖੁੱਲਗੀ ਕਾਮੇ ਕੋਲ ਨ ਕੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਹੋ ਗੁਰਮੁਖ ਸਿੰਘ ਦੱਸੂ ਪੁੱਛੋ ਕਾਜੀ ਸ਼ੇਪ ਕਰਾਈ ਹੈ ਗੁਰਮੁਖ ਸਿੰਘ ਦੱਸੂ ਪੁੱਛੋ ਕਾਜੀ ਸ਼ੇਪ ਕਰਾਈ ਹੈ ਸਿਰ ਤੇ ਭੰਗੜਾ ਪਾਉਣ ਗੋਡੀਆਂ ਕੰਨ ਚ ਮੁਰਕੀ ਪਾਈ ਹੈ ਸਿਰ ਤੇ ਭੰਗੜਾ ਪਾਉਣ ਗੋਡੀਆਂ ਕੰਨ ਚ ਮੁਰਕੀ ਪਾਈ ਹੈ ਉਸ ਕੋਟੀ ਦਾ ਕਲਾਕਾਰ ਮੈਂ ਪੁੱਲੋ ਸੱਸੀ ਗਾਈ ਹੈ ਉਸ ਕੋਟੀ ਦਾ ਕਲਾਕਾਰ ਮੈਂ ਪੁੱਲੋ ਸੱਸੀ ਗਾਈ ਹੈ ਮਜਬੂਰੀ ਕਰਦੇ ਮੰਮੀ ਡੇਰੀ ਦੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਬਈ ਕੋਈ ਕਹੇ ਦੇ ਬਗੌੜਾ ਵਧੀਆ ਕੋਈ ਕਹੇ ਦੇ ਬਗੌੜਾ ਵਧੀਆ ਪਾਗਲ ਨਾਲੋਂ ਟੌੜਾ ਵਧੀਆ ਪਾਗਲ ਨਾਲੋਂ ਟੌੜਾ ਵਧੀਆ ਕਾਤੀ ਅਤੇ ਹਥੌੜਾ ਵਧੀਆ ਕਾਤੀ ਅਤੇ ਹਥੌੜਾ ਵਧੀਆ ਇੱਕ ਨੂੰ ਲੋਕ ਸਰਾਹੀ ਜਾਂਦੇ ਇੱਕ ਨੂੰ ਜਾਣ ਬਗੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਛੱਡੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਇਹ ਗੱਲ ਲੋਕਾਂ ਨੇ ਤਾਂ ਬਦਲਈ ਸੀ ਇਹ ਗੱਲ ਬਦਲਣ ਦਾ ਬੁਖਾਰ ਬੁਲਾਰਿਆਂ ਨੂੰ ਵੀ ਚੜ ਗਿਆ ਕੱਲ ਇੱਕ ਬੰਦਾ ਕੀਰਤਨ ਪਾਜਾਂ ਨੂੰ ਕੋਈ ਮਾਰ ਨਾ ਜਾਵੇ ਹੱਥਾਂ ਵਿੱਚ ਪਿਸਤੌਲ ਫੜੇ ਸੰਤਾਂ ਨੂੰ ਕੋਈ ਮਾਰ ਨਾ ਜਾਵੇ ਹੱਥਾਂ ਵਿੱਚ ਪਿਸਤੌਲ ਫੜੇ ਆਪਣੇ ਕਰਮਾਂ ਧਰਮਾਂ ਨੂੰ ਦਲ ਬਦਲੂ ਦੁਨੀਆ ਹੋਈ ਅੱਜ
ਵਿੱਚ ਦੁਕਾਨ ਚਲਦੀ ਹੈ ਵਿਆਸ ਬ੍ਰਹਮਣ ਗੌੜਾਂ ਦੀ ਰੇੜੇ ਵਿੱਚ ਦੁਕਾਨ ਚਲਦੀ ਹੈ ਵਿਆਸ ਬ੍ਰਹਮਣ ਗੌੜਾਂ ਦੀ ਸ਼੍ਰੀ ਗੁਰੂ ਰਾਮ ਨੇ ਰੇੜੀ ਸੁਣੇ ਸਾਹਮਣੇ ਆਉਂਦੀ ਜਿਹੜਾ ਔਤਨ ਪੈਰ ਦੀ ਕਹੇ ਜੁੱਤੀ ਗਲਤੀ ਪੁੱਜ ਕੇ ਕਰੇ ਉਹ ਮਰਮਲੋ ਔਰਤ ਨਾਲ ਹੈ ਸ਼ਾਨ ਜਹਾਨ ਉੱਤੇ ਤੇ ਜੀਵਨ ਪਾਸੇ ਦੀ ਔਰਤ ਹੈ ਨਰਦਲੋ ਔਰਤ ਸਰੀਰੀ ਹੈ ਆਦਮੀ ਦੀ ਤਾਹੀ ਅੱਡਾ ਬਣਾਉਂਦੀ ਦਰਦ ਲੋਕੋ ਤਾਹੀ ਵਾਸਤੇ ਸਦਾ ਨਸੀਬ ਚੰਗਾ ਔਰਤ ਮਿੱਟੀ ਤੇ ਬੂਟੀ ਹੈ ਸਰਦ ਲੋਕੋ ਅੱਜ ਕੱਲ ਦੀ ਦੁਨੀਆ ਨੂੰ ਇੱਕ ਜਿਵੇਂ ਉਹ ਲਾਂਬਾ ਮਿੱਠਾ ਮੈਂ ਕੀ ਸੁਣਿਆ ਪੇਪਰ ਪੜਿਆ ਲਾਈ ਅੱਖੀਂ ਡਿੱਠਾ ਮੈਂ ਕੰਨੀ ਸੁਣਿਆ ਪੇਪਰ ਪੜਿਆ ਲਾਈ ਅੱਖੀਂ ਡਿੱਠਾ ਮੈਂ ਭਰ ਕੇ ਅਜੇ ਪਾਪ ਪਾਪਣਾ ਜ਼ਿੰਦਗੀ ਭਰ ਪਛਤਾਉਣਗੀਆਂ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਧੀਆਂ ਨੂੰ ਜੇ ਮਾਰੋਂਗੇ ਤਾਂ ਰੋਹ ਕਿੱਥੋਂ ਆਉਣਗੀਆਂ ਘੜੋਂ ਪੱਟਤੀ ਸੁੱਕ ਜਾਊ ਉੱਪਰ ਹਣੀ ਲੱਗਣਾ ਵੇਲ ਬਿਨਾ ਕਿਵੇਂ ਰੋਸ਼ਨੀ ਦੇ ਉੱਪਰ ਵਿੱਚ ਦੀਵਾ ਪਾਏ ਤੇਲ ਬਿਨਾ ਕਿਵੇਂ ਰੋਸ਼ਨੀ ਦੇ ਉੱਪਰ ਵਿੱਚ ਦੀਵਾ ਪਾਏ ਤੇਲ ਬਿਨਾ ਪਾਪਾ ਜੀ ਤੁਸੀਂ ਬਣੋ ਵਿਚੋਲੇ ਰੁੱਸ ਪੀਰ ਮਨਾਉਣਗੀਆਂ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਧੀਆਂ ਨੂੰ ਜੇ ਮਾਰੋਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਡਾਕਟਰ ਵੀਰਾ ਫਰਜ਼ ਹੈ ਤੇਰਾ ਡਾਕਟਰ ਵੀਰਾ ਫਰਜ਼ ਹੈ ਤੇਰਾ ਜਿਉਂਦਾ ਰੱਖਣਾ ਮਰਦੇ ਨੂੰ ਲੱਤਾਂ ਬੰਨ ਕੇ ਰੋਟੀਆਂ ਨੇ ਪਾਣੀ ਦੇ ਵਿੱਚ ਤਰਦੇ ਨੂੰ ਲੱਤਾਂ ਬੰਨ ਕੇ ਰੋਟੀਆਂ ਨੇ ਪਾਣੀ ਦੇ ਵਿੱਚ ਤਰਦੇ ਨੂੰ ਆਖਰ ਵੇਲੇ ਭੂਤਾਂ ਬਣ ਕੇ ਬੱਚੀਆਂ ਇਹ ਡਰਾਉਣਗੀਆਂ ਅੱਜ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਧੀਆਂ ਨੂੰ ਜੇ ਮਾਰੋਂਗੇ ਤਾਂ ਰੋਹ ਕਿੱਥੋਂ ਆਉਣਗੀਆਂ ਜਨਸੰਖਿਆ ਵਿੱਚ ਗਿਣਤੀ ਕੀਤੀ ਘਟੀ ਆਬਾਦੀ ਕੁੜੀਆਂ ਦੀ ਜਨਸੰਖਿਆ ਵਿੱਚ ਗਿਣਤੀ ਕੀਤੀ ਘਟੀ ਆਬਾਦੀ ਕੁੜੀਆਂ ਦੀ ਜੇ ਪੇਕਿਆਂ ਦਾ ਪੁੱਤਾਇਆ ਜੇ ਚੂਰੀ ਟੁੱਟ ਟੁੱਟ ਪਾਉਣਗੀਆਂ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਧੀਆਂ ਨੂੰ ਜੇ ਮਾਰੋਂਗੇ ਤਾਂ ਰੋਹ ਕਿੱਥੋਂ ਆਉਣਗੀਆਂ ਰੱਖੜੀ ਵਾਲਾ ਦਿਨ ਆਵੇ ਦਿਲ ਪੁੱਛਿਆ ਜਾਈਏ ਵੀਰਾਂ ਦਾ ਭੈਣ ਹੁੰਦੀ ਤਾਂ ਰੱਖੜੀ ਬੰਨਦੀ ਸੁੱਕੇ ਖੂਨ ਸਰੀਰਾਂ ਦਾ ਭੈਣ ਹੁੰਦੀ ਤਾਂ ਰੱਖੜੀ ਬੰਨਦੀ ਸੁੱਕੇ ਖੂਨ ਸਰੀਰਾਂ ਦਾ ਕੀੜਾ ਪਾਪੋ ਲਿਆ ਕੇ ਲਿਆਵੇ ਕੌਣ ਘੋੜੀਆਂ ਗਾਉਣਗੀਆਂ ਧੀਆਂ ਨੂੰ ਜੇ ਮਾਰੋਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਕਿੱਥੋਂ ਆਉਣਗੀਆਂ ਮੰਦਰਾਂ ਦੇ ਵਿੱਚ ਪੂਜਾ ਹੋਵੇ ਮੰਦਰਾਂ ਦੇ ਵਿੱਚ ਪੂਜਾ ਹੋਵੇ ਮੇਲੇ ਭਰਦੇ ਸਦੀਆਂ ਦੇ ਬਿਨਾਂ ਥੱਪੜੋਂ ਛਾਲ ਮਾਰ ਕੇ ਨਾਲ ਮੱਚਦੀਆਂ ਪੱਤੀਆਂ ਦੇ ਬਿਨਾਂ ਥੱਪੜੋਂ ਛਾਲ ਮਾਰ ਕੇ ਨਾਲ ਮੱਚਦੀਆਂ ਪੱਤੀਆਂ ਦੇ ਸੀਤਾ ਬੀਬੀ ਰਜਨੀ ਵਾਂਗੂ ਕੀਤੇ ਪਰਨ ਪਗਾਉਣਗੀਆਂ ਅੱਜ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਕਿੱਥੋਂ ਆਉਣਗੀਆਂ ਧੀਆਂ ਨੂੰ ਜੇ ਮਾਰਾਂਗੇ ਤਾਂ ਰੋਹ ਗਿੱਦੜੋਂ ਆਉਣਗੀਆਂ ਮਾਂ ਬਾਪ ਦੇ ਗੁਜ਼ਰ ਜਾਣ ਤੇ ਧਰਤੀ ਤੋੜਗੀਆਂ ਮਾਂ ਬਾਪ ਦੇ ਗੁਜ਼ਰ ਜਾਣ ਤੇ ਧਰਤੀ ਤੋੜਗੀਆਂ ਪੁੱਤਾਂ ਨੇ ਨਹੀਂ ਰੋੜੇ
तू जे बिछड़ी एक तिया को रलाउन गिया तिया नू जे मारांगे ता मोहक घरों आउन गिया तिया नू जे मारोगे ता मोहक थोए आउन गिया कृष्णे ते जगतारे आठवे बंदा बोल बला पानी दा जेरा बंदा तीनू मारे ओनी तोगी कानी दा सुके पौन नसीबा ए आप गिली था सौन गया तिया नू जे मारोंगे ता मोहक थो आउन गया तिया नू जे मारोंगे ता मोहक थो आउन गया सारी संगत।